हाँ जी सत श्रीकाल जी, JDSPB02 ते वेलकम करते हैं तुहाडे सारे वीरां दा। मैं तुहाडा अपना जसदीप अमृतसरिया। अज आपां आए हीं फतू वीर दी छत ते, अपने नाल ने भोलू उस्ताद जी। ठीक है जी, भोलू पहलवान जी, शीना ग्रुप दे मैंबर। ठीक है वीर जी, ते करदे हां गल्लां बातां, ते जिहड़ी कि नैक्सट वीडियो तुहाडे लई लै के आवांगे, उहदे 'च होर ज़्यादा बेहतर गल्लां बातां करांगे, ते कुछ सिखण नूं वी मिलेगा अज दी वीडियो 'च वी ते उस वीडियो 'च वी उस्ताद भोलू जी होणा को। ठीक है जी, भोलू पहलवान जी ना करते हैं गलबात। हाँ जी सत श्रीकाल भाजी, सत श्री अकाल वीर जी। होर भाजी की हाल चाल है, शुक्र है उस परमात्मा दा जनाब। ते बाकी अपने नाल केड़े केड़े वीर ने अज? अपना छोटा वीर है लाडी है, लाडी वीर जी, आ बाबा जी बाबा अपने, वीर जी, आ बोवी वीर है बोवी भराड़ीवाल वीर जी तो, भराड़ीवाल तो जी। और रवि वीर है ते राजा वीर है जिहड़ा फत्तू दी छत ते शौक करदा ठीक है। है जी, इधर राजे वीर जी बैठे जी, जिदा तुहानू भलवान जी ने दस्या वा जी सारा। ठीक है जी, ते भगवान जी जिदा कि ये सारे वीर ही कबूतरबाजी करते अपने नाल? हाँ जी, कोई जी जिहड़े आ विचों इत्थे शौक करदे इसे छत ते, ठीक है जी, कुछ मेरे नाल मेहनत करदे ने, ओके। अच्छा ते सारे रल मिल के ही शौक कर रहे कुछ हैं। आपां जिदा जे फतू वीर दी गैर हाजिरी दे विच आपां फतू वीर जी दी छत ते बैठे हाँ जी, ते कुछ वीर फतू वीर दी छत ते करदे ने शौक, हाँ जी हाँ जी ते कुछ वीर अपने नाल ही करदे हाँ ने जी जिदा बिल्कुल तुसीं भाई, दस्सिया हाँ वा जी जी। हाँ जी ते जदों फतू वीर जी आउणगे उहनां नाल वी तुहाडी राबता करावांगे। ठीक है कोई गल जी, नहीं, तुहाडा छोटा ते भरा है हमारा, जदों उहनां मर्जी नाल कोई वी नहीं। उदन वी तुहानूं दिखाया सी जदों सेठी उस्ताद जी वाली शील दे अनावंड समागम होया सी, ते उदन तुहानूं मिलाया गया वा फतू वीर जी नाल, ते बहुत वधिया सुभाअ वा फतू वीर दा वी, ते फतू वीर दा वी धन्नवाद करदे हां बहुत बहुत। ते नाले आपां मलिक सुफियान जी उस्ताद जी उहनां दा बहुत बिग थैंक्स करदे हां जिन्हां ने अज सानूं मौका दिता इस छत ते आउण दा, ते भलवान जी होणां दा वी बहुत थैंक्स करदे हां जिन्हां ने सानूं मौका दिता इस छत ते सद्दण दा, निक्के भरा नूं इजाजत दिती आ वी आके वीडियो शूट कर सकदे हो तुसीं, ते आओ जी। हाँ जी भवान जी, जदों आपां नूं इह शौक कित्थों पिया? ये शौक भाजी सानू 14 साल की उम्र ही जदों का शौक है। हाँ अच्छा 14 साल की उम्र सी तुहाडी जी? जी उदों का शौक कर रहे हैं, अज 39 साल की उम्र है अपनी, ठीक है जी, ते बाकी आया कि बड़ा औखा राह वा, ये वाला पैड़ा बड़ा भारा ते पैड़ा औखा वा। बहुत तगड़ा सफर तय हाँ किया भाजी जी तुसी, सफर बड़ा तगड़ा वा, ये अजे तक तय ही कर रहे हैं महाराज। ते आपां नूं जिहड़ा कबूतरबाजी दा शौक है ये किस तों किन्हां तों पिया भाजी? घरे वी रखे किसे ने? नहीं, अपने घर किसी नूं नहीं शौक हैगा, साडी गली 'च अमर उस्ताद होनी हैगे ही, उन्हां नाल मेरे फादर साहब का बहुत ज़्यादा प्यार सी, ते मैं छोटा ही तो वो नाल लै जाते होंदे ही मैनू, ठीक है जी, 7 क साल की उम्र ही, तो बच्चा ही उस टाइम, मैं तो उंगले ला के चल जाना उन्हां नाल, उदों शौक शाक उन्हां नूं हुंदा ही, तो पुराने बुजुर्ग ही वो, तो शौक बड़े लेवल ते करदे ही उस टाइम ठीक भी। वो उस टाइम ही। हाँ जी बड़ा वधिया उड़दे ही उन्हां दे कबूतर, ਤੇ ਆਪਾਂ ਬੱਚੇ ਹਾਂ ਉਹਨਾਂ ਦਾ ਦੇਖਦੇ ਦੇਖਦੇ ਉਹਨਾਂ ਦੇ ਘਰ ਹੀ ਵੱਡੇ ਹੋਏ, ਤੇ ਸ਼ੌਂਕ ਪੈ ਗਿਆ ਮਤਲਬ ਉੱਤੋਂ। ਉਸ ਛੱਤ ਤੋਂ ਹੀ ਆਪਾਂ ਨੂੰ ਸ਼ੌਂਕ ਹਾਂਜੀ ਪਿਆ ਜੀ? ਉਸ ਛੱਤ ਤੋਂ ਸ਼ੌਂਕ ਪਿਆ, ਤੇ ਫਿਰ ਸਾਡੇ ਉਹ ਗੁਜ਼ਰ ਗਏ ਕੁਛ ਸਾਲ ਬਾਅਦ, ਮੈਂ 12-13 ਸਾਲਾਂ ਦਾ ਹੋਣਾ ਜਦੋਂ ਗੁਜ਼ਰ ਗਏ, ਬਜ਼ੁਰਗ ਹੈਗੇ ਸੀ, ਤੇ ਤੇ ਉਹ ਉਸ ਤੋਂ ਬਾਅਦ ਫਿਰ ਘਰੇ ਰੱਖੇ ਭਾਜੀ? ਨਹੀਂ ਘਰੇ ਨਹੀਂ ਰੱਖੇ ਪਹਿਲਾਂ, ਉਹ ਫਿਰ ਨਾ ਆਪਾਂ ਦੋਸਤ ਹੀ ਆਪਣੇ, ਉਹ ਛੱਤ ਬਾਈ ਦੀ ਹੁੰਦੀ ਸੀ ਨੀਵੀਂ ਛੱਤ, ਨੀਵੀਂ ਛੱਤ, ਹਾਂ ਇੱਕ ਮੰਜ਼ਲ ਹੀ ਹੈਗੀ ਸੀ ਉਹ, ਠੀਕ ਹੈ ਜੀ। ਅਤੇ ਕ੍ਰਿਕਟ ਦਾ ਉਸ ਟਾਈਮ ਬਹੁਤ ਸ਼ੌਕ ਸੀ ਮੈਨੂੰ। ਤੇ ਕ੍ਰਿਕਟ ਵੀ ਖੇਡਦੇ ਰਹੇ ਫਿਰ ਹਾਂ ਜੀ ਭਾਜੀ? ਹਾਂ ਜੀ ਹਾਂ ਜੀ ਬੜਾ ਅੱਛਾ ਪਲੇਅਰ ਸੀ ਉਸ 'ਚ ਮੈਂ ਮਹਾਰਾਜ, ਠੀਕ ਹੈ ਜੀ, ਭਲਵਾਨੀ ਦੋਵਾਂ ਨੇ ਵੀ ਵੀ ਤੇ ਉਹ ਕ੍ਰਿਕਟ ਵੀ ਵੀ ਖੇਡੀ, ਖੇਡੀ, ਦੋਨੇ ਮਤਲਬ ਜਿਹੜਾ ਸ਼ੌਂਕ ਪਿਆ ਆਪਾਂ ਨੂੰ ਪੂਰੇ ਹਾਂ ਜੀ ਦਿਲੋਂ ਕੀਤਾ ਜੀ, ਹਾਂ ਜੀ ਜਿਹੜਾ ਸ਼ੌਂਕ ਕੀਤਾ ਦਿਲ ਲਾ ਕੇ ਦਿਲ ਕੀਤਾ, ਲਾ ਕੇ ਕੀਤਾ ਜੀ, ਉੱਥੇ ਮੇਰਾ ਦੋਸਤ ਸੀ ਜੋਨੀ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਸ਼ੌਂਕ ਨਹੀਂ ਉਸ ਟਾਈਮ ਹੈਗਾ, ਉਹ ਮੇਰੇ ਕਰਕੇ ਉਹਨਾਂ ਨੇ ਕਬੂਤਰ ਵੀ ਰੱਖੇ, ਉਹਨਾਂ ਨੇ ਬੜਾ ਉੱਥੇ ਅਸੀਂ ਸ਼ੌਂਕ ਕੀਤਾ, ਉਸ ਟਾਈਮ ਨਾ ਬਾਜ਼ੀਆਂ ਲੱਗਦੀਆਂ ਹੁੰਦੀਆਂ, ਮੁਨਸਬ ਜਾਂਦੇ ਸੀ ਬੰਦੇ, ਤੇ ਕਬੂਤਰ ਲੱਗਦੇ ਹੁੰਦੇ ਸੀ ਉਸ ਟਾਈਮ ਨਾਲ। ਅੱਛਾ, ਉਹ ਜਿੱਦਾਂ ਕਿ ਪਹਿਲੇ ਸਮਿਆਂ 'ਚ ਲੱਗਦੇ ਸੀ ਵੀ ਜਿੱਦਾਂ 5 ਕਬੂਤਰ ਉੱਡੇ ਹਾਂ ਜੀ ਨਾਲ ਹਾਂ ਜੀ ਪੈਸੇ ਤੇ ਹਾਂ ਨਾਲ ਜੀ ਕਬੂਤਰ ਵੀ ਦੇਣੇ ਆ ਜੀ? ਹਾਂ ਜੀ ਉਹ ਉੱਥੇ ਨਾ ਕਬੂਤਰ ਲੱਗਦੇ ਹੁੰਦੇ ਸੀ ਜੀ, ਉੱਥੇ ਆਪਣਾ ਪੈਸੇ ਵੀ ਲੱਗਦੇ ਸੀ ਅਤੇ ਕਬੂਤਰ ਵੀ ਲੱਗਦੇ ਸੀ। ਉਹ ਸਾਡਾ ਇੱਕ ਵੀਰ ਹੁੰਦਾ ਸੀ, ਉਹਨੂੰ ਸ਼ੌਂਕ ਬਹੁਤ ਹੁੰਦਾ ਸੀ ਮੁਨਸਬੀ ਕਰਨ ਦਾ, ਠੀਕ ਹੈ ਜੀ, ਉਹਨੇ ਜੋ ਜਾਂਦਾ ਹੁੰਦਾ ਸੀ ਮੁਨਸਬੀ 'ਤੇ, ਅਤੇ ਉਹ ਉੱਥੋਂ ਕਬੂਤਰ ਕੋਈ ਚੰਗਾ ਆ ਜਾਣਾ ਅਤੇ ਉਹ ਜੋੜੇ ਪਾ ਲੈਣਾ, ਅਤੇ ਕੋਈ ਅਸੀਂ ਖਰੀਦ ਕੇ ਵੀ ਲਿਆਉਂਦੇ, ਨਾਰਲੀ ਬਾਰਡਰ ਤੋਂ ਵੀ ਕਬੂਤਰ ਖਰੀਦ ਕੇ ਲਿਆਉਂਦੇ। ਅੱਛਾ ਬਾਰਡਰ ਤੱਕ ਗਏ ਜੇ ਹਾਂਜੀ ਤੁਸੀਂ ਹਾਂਜੀ ਨਿੱਕੀ ਉਹ ਉਮਰ ਹਾਂ ਸੀ? ਨਿੱਕੀ ਉਮਰ ਸੀ ਉੱਥੇ ਭਾਜੀ, ਅਸੀਂ ਸ਼ੌਂਕ ਬੜਾ ਵਧੀਆ ਕੀਤਾ ਉਸ ਰੱਬ ਦੇ ਹੁਕਮ ਨਾਲ, ਹਰੇ ਵੀ ਉੱਥੋਂ ਪਹਿਲ, ਅਸੀਂ ਉੱਥੋਂ ਕਿੰਨੀਆਂ ਬਾਜ਼ੀਆਂ ਰਹੇ ਅਸੀਂ ਉਸ। ਭਾਜੀ ਹਾਂ ਜਿਹੜਾ ਮੇਨ ਮਕਸਦ ਆ, ਜਿੰਨਾ ਚਿਰ ਹਰੂਗਾ ਨਹੀਂ ਉਹਨਾਂ ਚਿਰ ਹਾਂ ਜੀ ਜਿੱਤਾਂ ਹਾਂ ਜੀ ਮੱਥੇ ਨਹੀਂ ਹਾਂ ਲਾਊਗਾ ਜੀ, ਜੀ ਅਸੀਂ ਬੱਚੇ ਹਾਂ ਅਤੇ ਫਿਰ ਵੀ ਚਲੋ ਡਾਂਦੇ ਹਾਂ, ਸ਼ੌਂਕ ਕਰਦੇ ਹਾਂ, ਸ਼ੌਂਕ ਬਹੁਤ ਭਾਜੀ ਹੀ। ਬੜਾ ਵੱਡਾ ਜਿਗਰਾ ਸੀ ਤੁਹਾਡਾ ਵੀ ਨਿੱਕੇ ਹੁੰਦੇ ਆ ਤੁਸੀਂ ਵੀ ਹਾਂ ਜੀ ਬਾਜ਼ੀਆਂ ਦੇ ਵਿੱਚ ਆਏ ਹਰੇ ਵੀ, ਤੇ ਫੇਰ ਹੀ ਜਿੱਤ ਹਾਸਲ ਹੋਈ ਆ ਜੀ। ਸ਼ੌਂਕ ਬਹੁਤ ਸੀ, ਅਤੇ ਉਹ ਸ਼ਾਗਿਰਦ ਹੈਗੇ ਸੀ,
ਉਹਨਾਂ ਨੇ ਫਿਰ ਝੰਡੀ ਝੁੰਡੀ ਉਹਨਾਂ ਨੇ ਮਾਰਨੀ ਅਤੇ ਸ਼ੌਂਕ ਬਹੁਤ ਸੀ ਆਪ ਨੂੰ, ਅਤੇ ਛੋਟੇ ਹੁੰਦੇ ਸ਼ੌਂਕ ਸੀ ਕਿ ਇਹਨਾਂ ਨੂੰ ਖੁਰਾਕਾਂ, ਉਹਨਾਂ ਕੋਲ ਮੈਂ ਦੇਖਦਾ ਰਹਿੰਦਾ ਹੁੰਦਾ ਸੀ ਅੰਮ੍ਰਿਤਸਰ ਹੁਣਾਂ ਕੋਲ, ਅਤੇ ਉੱਥੇ ਦੇਖ ਕੇ ਅਤੇ ਉਹਨਾਂ ਨੂੰ ਜਿੱਦਾਂ ਉਹ ਕਰਦੇ ਹੁੰਦੇ ਅਸੀਂ ਵੀ ਉੱਦਾਂ ਹੀ ਕਰਨਾ ਸ਼ੁਰੂ ਕੀਤਾ, ਲੇਕਿਨ ਸਾਨੂੰ ਲਾਸਟਲੇ ਦਿਨ ਪਤਾ ਨਹੀਂ ਹੁੰਦਾ ਉਹ ਜੋ, ਹਾਂਜੀ ਅਸੀਂ ਕਹਿੰਦੇ ਹੁੰਦੇ ਕਬੂਤਰ ਕਿਤੇ ਭੁੱਖੇ ਨਾ ਰਹਿ ਜਾਣ, ਫਿਰ ਦਾਣਾ ਭਾਰਾ ਭੂਰਾ ਪਾ ਛੱਡੀਦਾ ਦਾਣਾ ਸੀ। ਭਾਰਾ ਪਾ ਕੇ ਲਾਉਂਦੇ ਹਾਂਜੀ, ਨੇ ਉਹ ਕਬੂਤਰ ਫਿਰ ਜਿਸ ਤਰ੍ਹਾਂ ਦਾਣਾ ਭਾਰਾ ਪੈਣਾ ਅਤੇ ਭਾਜੀ ਉਹਨਾਂ ਨੇ ਫਿਰ ਸਵੇਰੇ ਬਿਲਕੁਲ ਉਹਨਾਂ ਕੀ ਜਿੱਦਾਂ ਉੱਡਣਾ। ਕਿ ਹੁਣ ਪਤਾ ਲੱਗਦਾ ਹੀ ਆ ਜੀ ਸਾਰਿਆਂ ਨੂੰ। ਹਾਂਜੀ ਉਹ ਫਿਰ ਨਾ ਉਹ ਆਪਣੇ ਉੱਥੇ ਨਾ ਪਿਆਰੇ ਗਿੱਲ ਹੋਣੇ ਹੈਗੇ ਸੀ, ਉਹ ਬਾਬਾ ਛੰਨੂ ਜੀ ਦੀ ਪਾਰਟੀ ਦੇ ਆ ਬਜ਼ੁਰਗ ਨੇ, ਭਲਵਾਨ ਵੀ ਸੀ ਉਹ। ਉਹਨਾਂ ਨੇ ਫਿਰ ਸਾਨੂੰ ਨਾ ਇੱਕ ਦਿਨ ਨਾ ਬੁਲਾ ਕੇ ਕਿਹਾ, ਕਹਿੰਦਾ ਯਾਰ ਤੁਹਾਡੇ ਬੱਚੇ ਤਾਂ ਇੰਨੇ ਉੱਡਦੇ, ਕਬੂਤਰ ਇੰਨੇ ਉੱਡਦੇ ਆ, ਤਾਂ ਤੁਸੀਂ ਹਾਰ ਕਿੱਦਾਂ ਜਾਂਦੇ ਜੇ? ਉਹਨਾਂ ਨੇ ਕੋਈ ਗੱਲਾਂ ਗੁੱਲਾਂ ਕੀਤੀਆਂ ਅਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਤਾਂ ਇਸ ਤਰ੍ਹਾਂ ਸ਼ਨੀਵਾਰ ਦਾਣਾ ਭਾਰਾ ਪਾ ਦਈਦਾ। ਉਹ ਫਿਰ ਸਾਨੂੰ ਉਹਨਾਂ ਨੇ ਕਿਹਾ ਕਿ ਨਹੀਂ ਪੁੱਤਰ ਜੀ ਦਾਣਾ ਨਹੀਂ ਇਸ ਤਰ੍ਹਾਂ ਪਾਉਣਾ, ਅਸੀਂ ਬੱਚੇ ਹਾਂ ਉਸ ਟਾਈਮ। ਹਾਂਜੀ ਜਿੱਦਾਂ ਵੀ ਫਿਰ ਜਿੱਦਾਂ ਕੋਈ ਗਾਈਡ ਕਹਿੰਦਾ ਸੀ ਕੀਤਾ ਤੇ ਗਾਈਡ ਕਰਦਾ ਹੀ ਉਦਾਂ ਹੀ ਹੋ ਜਾਂਦੇ ਆ। ਬਿਲਕੁਲ ਜੀ ਬਿਲਕੁਲ, ਵੀ ਬੱਚੇ ਦਾ ਜਿੱਦਾਂ ਵੀ ਆਪਾਂ ਕਹਿ ਦਈਏ ਵੀ ਛੋਟਾ ਹੀ ਹੁੰਦਾ ਵਾ ਦਿਮਾਗ ਆਪਣਾ, ਉਦੋਂ ਬਚਪਨਾ ਹੀ ਹੁੰਦਾ ਜਿੱਦਾਂ, ਹਾਂਜੀ ਵੀ ਹਾਂਜੀ ਜਿੱਧਰ ਲੱਗੇ ਗੱਲੀ ਉੱਥੇ ਨਾ ਉੱਠ ਚੱਲੀ, ਕਹਿ ਉੱਥੇ ਨਾ ਸਾਫ਼ ਉੱਠ ਹੁੰਦਾ ਚੱਲੀ। ਵਾ ਹਾਂਜੀ ਵੀ ਜਿੰਨੇ ਗੱਲੀ ਲਾਇਆ ਵੀ ਆਪਾਂ ਉਹਦੀ ਮੰਨ ਲੈਣੀ, ਵੀ ਇਹ ਨਹੀਂ ਭਾਜੀ ਇਹ 97 ਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ। 98 ਦੀ ਗੱਲ ਹਾਂਜੀ, ਦੱਸਦੇ ਪਏ ਜੀ, 98 84 ਦਾ ਮੇਰਾ ਜਨਮ ਹੀ। ਠੀਕ ਹੈ ਜੀ। ਹਾਂਜੀ ਉਹ ਨਾ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਆ ਜੋ ਵੀ ਉਹਨਾਂ ਨੇ ਦੱਸਿਆ ਬੜਾ ਵਧੀਆ ਜਿੱਦਾਂ ਦੱਸਿਆ ਵੀ ਗਾਈਡਲਾਈਨ ਹਾਂਜੀ, ਦਿੱਤੀ ਉਹਨਾਂ ਨੇ ਤੇ ਨਾ ਸਾਨੂੰ ਉਸ ਟਾਈਮ ਮੈਡੀਸਨ ਦਾ ਤੇ ਦੌਰ ਦੌਰ ਹੈ ਹੀ ਨਹੀਂ ਨਹੀਂ ਤੇ ਨਾ ਪਤਾ ਸੀ, ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੂੰ ਪਤਾ ਸੀ, ਬਹੁਤ ਘੱਟ ਰੀਅਲ ਏਵਲ ਚੱਲਦੀ ਏਵਲ ਉਹਨਾਂ ਚੱਲਦੀ ਉਸ ਟਾਈਮ। ਅੱਛਾ ਏਵਲ ਚੱਲਦੀ ਸੀ। ਹਾਂਜੀ ਤੇ ਉਹ ਆਪਾਂ ਨੂੰ ਉਹਨਾਂ ਨੇ ਦੇਸੀ ਦੱਸਿਆ ਤਰੀਕਾ, ਤੇ ਉਹੀ ਉਹ ਕੀਤਾ ਅਸੀਂ ਉਹ ਕਰਕੇ, ਤੇ ਬਾਜਰਾ ਉਹਨਾਂ ਨੇ ਕਹਿਣਾ ਤੜਕ ਲਓ, ਲਸਣ ਪਾ ਲਓ, ਤੜਕਾ ਲਾ ਕੇ, ਹਾਂ ਤੜਕਾ ਲਾ ਕੇ, ਓਕੇ ਲਸਣ ਤੜਕੋ ਔਰ ਤੇ ਕਾਲੀ ਮਿਰਚ ਛਿਣਕ ਕੇ ਤੇ ਪਾ ਦਈਦੀ ਸੀ ਬਸ ਉਹੀ। ਤੇ ਉਹਨਾਂ ਕਬੂਤਰ ਉੱਡੇ, ਹਰੇ ਵੀ ਆ ਤੇ ਜਿੱਤੇ ਵੀ ਆ ਉੱਥੋਂ, ਤੇ ਬੱਚੇ ਸੀ ਲੇਕਿਨ ਉਸ ਟਾਈਮ ਅਸੀਂ, ਪਰ ਸ਼ੌਂਕ ਬੜਾ ਸੀ ਅਸੀਂ ਆਪਣਾ ਬਾਜ਼ੀਆਂ ਖੇਡਣ ਦਾ ਮੈਨੂੰ। ਹਾਂਜੀ ਤੇ ਭਾਜੀ ਜਿਹੜਾ ਹੁਣ ਆਪਣਾ ਗਰੁੱਪ ਆ, ਆਪਣੇ ਗਰੁੱਪ ਦਾ ਕੀ ਨਾਮ ਆ ਜੀ? ਆਪਣੀ ਪਾਰਟੀ? ਆਪਣੀ ਪਾਰਟੀ ਆ ਸ਼ੀਨਾ ਗਰੁੱਪ ਆ ਜਨਾਬ, ਸ਼ੀਨਾ ਗਰੁੱਪ। ਠੀਕ ਹੈ ਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ ਤੇ ਭਾਜੀ ਨੇ ਵੀ ਹੁਣ ਤੁਹਾਨੂੰ ਦੱਸਤਾ ਵਾ ਜੀ, ਤੇ ਆਪਣੇ ਉਸਤਾਦ ਜੀ ਕੌਣ ਨੇ? ਉਸਤਾਦ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਨੇ। ਸਰਦਾਰ ਗੁਰਵਿੰਦਰ ਸਿੰਘ ਜੀ ਉਸਤਾਦ ਜੀ ਨੇ ਭਾਜੀ ਹੁਣਾਂ ਦੇ, ਜਿੱਦਾਂ ਭਾਜੀ ਹੁਣਾਂ ਨੇ ਤੁਹਾਨੂੰ ਦੱਸਿਆ ਵਾ ਜੀ। ਤੇ ਉਸਤਾਦ ਜੀ ਕਦੋਂ ਧਾਰਨ ਕੀਤੇ ਤੁਸੀਂ? ਇਹ ਮੈਂ 2019 ਦੇ ਵਿੱਚ ਉਹਨਾਂ ਦਾ ਸ਼ਗਿਰਦ ਹੋਇਆ, 19-20 2019 ਲਾਸਟ 'ਚ। ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ। ਤੇ ਭਾਜੀ ਜਿਹੜੇ ਕਬੂਤਰ ਆਪਾਂ ਨੂੰ ਉਡਾਉਣੇ ਕਿੱਦਾਂ ਆਏ? ਉਡਾਉਣੇ ਬੜੇ ਅਜੀਜ਼ ਜੀ ਨੇ ਜਿਨ੍ਹਾਂ ਦੇ ਵਿੱਚ ਮੇਰੇ ਨਾਲ ਸਾਥ ਨੇ ਜਿਨ੍ਹਾਂ ਦਾ, ਅੱਜ ਉਹਨਾਂ ਦਾ ਵੀ ਚਲੋ ਮੈਂ ਜ਼ਾਹਿਰ ਕਰਦਾ, ਮੇਰੇ ਉਸਤਾਦ ਹੋਣਾਂ ਦਾ ਵੀ, ਮੇਰੇ ਉਸਤਾਦ ਹੋਣਾਂ ਦਾ ਵੀ ਬਹੁਤ ਸਾਥ ਆ ਮੇਰੇ ਨਾਲ। ਠੀਕ ਹੈ ਜੀ। ਆਪਣੇ ਵੱਡੇ ਜੀ ਨੇ ਬਹੁਤ ਖਾਸ ਤੇ ਵੱਡੇ ਜੀ ਨੇ, ਉਸਤਾਦ ਨਦੀਮ ਮੁੱਲਾ ਤਾਰਾ ਵਾਲੇ, ਉਸਤਾਦ ਨਦੀਮ ਮੁੱਲਾ ਤਾਰਾ ਵਾਲੇ। ਠੀਕ ਹੈ ਜੀ। ਆਪਣੇ ਦੋਸਤ ਵੀ ਨੇ ਮਲਕ ਸਫਿਆਨ, ਕਾਫੀ ਅੱਛੇ ਦੋਸਤ ਨੇ, ਬੜਾ ਸਾਥ ਦਿੰਦੇ ਨੇ ਉਹ। ਓਕੇ ਜੀ। ਉਹਨਾਂ ਨੇ ਬੜਾ ਕੁਝ, ਆਪਣੇ ਉਸਤਾਦ ਜੀ ਨੇ ਵੀ ਬਹੁਤ ਕੁਝ ਦੱਸਿਆ ਨੇ, ਗੁਰਵਿੰਦਰ ਭਾਈ ਨੇ ਵੀ, ਉਹਨਾਂ ਨੇ ਵੀ, ਸਾਰਿਆਂ ਨੇ ਬੜੇ ਅੱਛੀ ਤਰ੍ਹਾਂ ਆਪਾਂ ਨੂੰ ਦੱਸਿਆ। ਮਤਲਬ ਆਪਾਂ ਨੂੰ ਪੂਰੀ ਸਪੋਰਟ ਆ ਗਈ। ਆ ਸਪੋਰਟ ਹੈ ਜੀ ਭਾਈ, ਸਾਰੀ ਫੁੱਲ ਸਪੋਰਟ, ਫੁੱਲ ਸਪੋਰਟ ਹੈ। ਤੇ ਤੁਹਾਡੀ ਵੀ ਛੱਤ ਤੇ ਬਹੁਤ ਸੋਹਣੇ ਪਰਿੰਦੇ ਉੱਡੇ ਨੇ, ਤੇ ਅੱਜ ਆਪਾਂ ਇਸ ਛੱਤ ਤੇ ਬੈਠੇ ਨੇ, ਇਸ ਛੱਤ ਤੇ ਵੀ ਬਹੁਤ ਸੋਹਣੇ ਪਰਿੰਦੇ ਉੱਡੇ ਨੇ ਭਾਜੀ। ਇਹ ਸਾਰੀ ਮੇਰੇ ਵੱਡੇ ਜੀਆਂ ਦੀ ਤੇ ਮੇਰੇ ਦੋਸਤਾਂ ਦੀ ਰਹਿਨਮਾਈ ਨੇ ਮਹਾਰਾਜ, ਤੇ ਅੱਜ ਆਪਾਂ ਮੈਂ ਇਕੱਲਾ ਕਿਸੇ ਜੋਗਾ ਬਣੀ ਜੇ। ਬਿਲਕੁਲ ਜੀ, ਬਹੁਤ ਸੋਹਣੀ ਗੱਲ ਕੀਤੀ ਆ। ਮੇਰਾ ਬੱਚਾ ਵੀ ਆ, ਬੱਚਾ ਹੀ ਆ ਮੇਰਾ। ਤੇ ਇਹ ਇਸ ਛੱਤ ਦੇ ਵੀ ਸਾਂਭ ਸੰਭਾਲ ਸਾਰੀ ਆਪਣੀ ਉੱਡਦੀ ਭਾਜੀ? ਹਾਂਜੀ ਹਾਂਜੀ, ਇਹ ਸਭ ਕੁਝ, ਸਭ ਕੁਝ ਆਪਣਾ ਹੀ, ਆਪਣੀ ਖੇਡ ਪਾਣੀ ਦੇ, ਸਭ ਖੇਡ ਪਾਣੀ ਸਾਰਾ ਆਪਣਾ। ਜੇ ਆਪਾਂ ਨੂੰ ਛੋਟਾ ਵੀਰ ਹੋਣ ਦੇ ਨਾਂ ਤੇ ਆਪ ਜੀ ਇਹਨੂੰ ਸਭ ਕੁਝ ਸਮਝਾਇਆ ਜਨਾਬ, ਸਭ ਕੁਝ ਦੱਸਿਆ ਵੀ ਆ ਤੇ ਸਮਝਾਇਆ ਵੀ ਇਹਨੂੰ, ਤੇ ਉੱਡਦਾ ਸਾਰਾ ਕੁਝ, ਇਹਦੇ ਜੋ ਵੀ ਇਹਨੇ ਕਬੂਤਰ ਡਾਣੇ ਆਪਾਂ ਨੂੰ ਬਿਨ ਪੁੱਛੇ ਨਹੀਂ ਡਾਉਣੇ। ਠੀਕ ਹੈ ਜੀ। ਹਾਂਜੀ। ਤੇ ਉਸ ਤੋਂ ਪਹਿਲਾਂ ਜਦੋਂ ਕਿ ਆਪਾਂ ਘਰ ਘਰ ਦੀਆਂ ਬਾਜ਼ੀਆਂ ਡਾਉਂਦੇ ਸੀ, ਹਾਂਜੀ, ਤੇ ਉਦੋਂ ਜਿਹੜੇ ਕਬੂਤਰ ਖਰੀਦਦੇ ਸੀ ਉਹ ਆਪਾਂ ਕਿੰਨੇ ਦਾ ਖਰੀਦ ਕੇ ਲੈ ਕੇ ਆਉਂਦੇ ਸੀ? ਅੱਜ ਤੇ ਬਹੁਤ ਮੈਂ ਭਾਈ ਬਹੁਤ ਵਧੀਆ ਜੀ, ਆਪਣੀ ਆਪਣੀ ਹੋਸ਼ 'ਚ ਮੈਂ 40 ਰੁਪਏ ਦਾ ਕਬੂਤਰ ਖਰੀਦਿਆ ਜੀ। ਇਹ ਬਾਰਡਰ ਤੋਂ ਕਿ ਭਾਜੀ ਦੜਵੀ? ਬਾਰਡਰ ਤੋਂ, ਬਾਰਡਰ। ਅੱਛਾ, ਬਾਰਡਰ ਤੋਂ। ਦੜਵੀ ਦੇ 30-35 ਰੁਪਏ, 30 ਰੁਪਏ ਦਾ ਮਿਲ ਜਾਂਦਾ ਸੀ ਉਸ ਟਾਈਮ। ਉਸ ਟਾਈਮ ਮਿਲ ਜਾਂਦਾ ਸੀ। ਤੇ ਉਹ ਆਪਾਂ ਕਬੂਤਰ 3 ਮੋਹਰਾਂ ਲੱਗੀਆਂ ਸੀ ਉਸ ਕਬੂਤਰ ਨੂੰ ਜਿਹੜਾ ਖਰੀਦ ਕੇ ਲਿਆਂਦਾ, ਜਿਹੜਾ ਬਾਰਡਰ ਤੋਂ ਖਰੀਦ ਕੇ ਲਿਆਂਦਾ ਸੀ। ਤੇ ਉਹ ਹਿਸਾਬ ਲਾ ਲਓ ਕਿ ਅਸੀਂ ਉਹਨੂੰ ਕਿਹਾ ਕਿ 30 ਰੁਪਏ ਦੇਣੇ ਆਪਾਂ, ਉਹ ਬੀਬੀ ਆਂਦੀ ਦੇ ਦੇ, ਉਸ ਟਾਈਮ ਦੀ ਗੱਲ ਹੈ, ਬਜ਼ੁਰਗ ਕਹਿੰਦੇ ਸੀ ਦੇ ਦੇ, ਕਿ ਕਿਹੜੇ ਵੇਲੇ ਉਸ ਟਾਈਮ ਕੱਚੇ ਘਰ ਸੀ, ਉਹ ਬਾਰਿਸ਼ ਦੇ ਨਾਲ ਖੁੱਡੇ ਚੋਣ ਲੱਗ ਪੈਂਦੇ ਸੀ ਤੇ ਕਬੂਤਰ ਜਾਇਆ ਹੋ ਜਾਂਦੇ ਸੀ। ਬਿਲਕੁਲ ਜੀ। ਤੇ ਉਹ ਬਜ਼ੁਰਗਾਂ ਦਾ ਬਿਲਕੁਲ ਸਹੀ ਹੁੰਦਾ ਸੀ, ਉਹ ਬਜ਼ੁਰਗ ਕਹਿੰਦੇ ਸੀ ਕਿ ਯਾਰ ਕਬੂਤਰ ਮਰ ਜਾਣੇ ਆ, ਸੋਣ ਭਾਦਰੋਂ ਆ ਜਾਂਦਾ ਸੀ,
ਉਦੋਂ ਬਾਰਿਸ਼ਾਂ ਤੁਹਾਨੂੰ ਪਤਾ ਕਾਫੀ ਬਾਰਿਸ਼ਾਂ ਹੁੰਦੀਆਂ ਕਾਫੀ ਸੀ, ਹੁੰਦੀਆਂ ਸਹੀ ਗੱਲ ਹੈ ਜੀ। ਉਦੋਂ ਫਿਰ ਇਹ ਖੁੱਡੇ ਖੱਡੇ ਗਿੱਲੇ ਹੋ ਜਾਂਦੇ ਤੇ ਫਿਰ ਜਿਹੜੇ ਬਜ਼ੁਰਗ ਜੀ ਹੁੰਦੇ ਸੀ ਉਹ ਕਹਿੰਦੇ ਹੁੰਦੇ ਕਿ ਯਾਰ ਮਾਰਨ ਨਾਲੋਂ ਚੰਗਾ ਦੇ ਦਿਓ ਕਿਸੇ ਦੇ ਕੰਮ ਆ ਜਾਣਗੇ, ਬਿਲਕੁਲ ਜੀ ਬਿਲਕੁਲ, ਕਿਉਂਕਿ ਸ਼ਹਿਰਾਂ ਦੇ ਵਿੱਚ ਕਈ ਤਕਰੀਬਨ ਖੁੱਡੇ ਪੱਕੇ ਸੀ ਪੱਕੇ। ਅੱਜ ਵੀ ਦੇਖੀਏ ਆਪਾਂ ਪਿੰਡਾਂ ਥਾਵਾਂ ਤੇ ਜਾਈਏ ਭਾਜੀ, ਮੈਂ ਮਲਵਾਈਆਂ ਦੀਆਂ ਬਾਜੀਆਂ ਦੜਿਆਂ 'ਚ ਜਾਂਦਾ ਹੀ ਰਹਿੰਦਾ ਵਾਂ, ਅੱਜ ਵੀ ਦੇਖੀਏ ਨਾ ਉਹ ਖੁੱਡੇ ਕੱਚੇ ਰੱਖਦੇ, ਮਿੱਟੀ ਨਾਲ ਲਿਪ ਕੇ ਰੱਖਦੇ ਖੁੱਡੇ। ਦੇਖੋ ਉਹਨਾਂ ਦਾ ਵਾਤਾਵਰਨ ਹੀ ਇਸ ਤਰ੍ਹਾਂ ਦਾ ਵਾ ਕਿ ਉਹਨਾਂ ਨੇ ਖੁੱਡੇ ਬਣਾਏ ਬੜੇ ਵਧੀਆ ਹੁੰਦੇ ਆ, ਉਹ ਸੋਹਣੇ ਖੁੱਡੇ ਬਣਾਉਂਦੇ ਆ ਜੀ, ਹਾਂਜੀ ਠੰਡੇ ਰਹਿੰਦੇ ਆ ਨਾਲੇ ਹਾਂਜੀ। ਕਹਿੰਦੇ ਜੀ ਉਹ ਹਾਂਜੀ ਹਾਂਜੀ, ਖੁੱਡੇ ਫਿਰ ਮਿੱਟੀ ਦੇ ਫਿਰ ਤੁਹਾਨੂੰ ਪਤਾ ਹੈ ਠੰਡੀ ਆ, ਤੇ ਉਹਨੇ ਫਿਰ ਠੰਡੀਰ ਹੀ ਰੱਖਣੀ ਆ ਤੇ ਸਰਦੀਆਂ ਨੂੰ ਉਹਨੇ ਗਰਮ ਰੱਖਣਾ ਆ, ਸਰਦੀਆਂ ਨੂੰ ਗਰਮ ਨਿੱਘਾ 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 ਰਹਿਣਾ ਉਹਨਾਂ ਦਾ ਖੁੱਡਾ ਸਰਦੀਆਂ ਨੂੰ। ਬਾਕੀ ਉਹ ਸ਼ੌਂਕ ਉਹਨਾਂ ਦੇ ਪਿੰਡਾਂ ਦੇ ਵਿੱਚ ਵੀ ਹੁਣ ਵਧੀਆ ਹੁੰਦਾ ਜਾਂਦਾ, ਤਕਰੀਬਨ ਖੁੱਡੇ ਜਾਲੇ ਜਾਫਰੇ ਬਣਦੇ ਜਾਂਦੇ ਆ, ਬਣਦੇ ਜਾਂਦੇ ਆ ਹਾਂਜੀ। ਬਾਕੀ ਜਿੱਦਾਂ ਕਿ ਹੁਣ ਸਾਰੇ ਹੀ ਤਕਰੀਬਨ ਪੱਕੇ ਖੁੱਡੇ ਬਣਾਉਣ ਲੱਗ ਗਏ ਆ ਜੀ, ਪੱਕੇ ਖੁੱਡੇ ਜਾਫਰੇ ਬਣ ਗਏ ਆ, ਜਾਫਰੇ ਬਣ ਗਏ, ਅੱਗੇ ਖੁੱਡਿਆਂ ਦੇ ਗਾੜੀ ਜਾਫਰੇ ਬਣ ਜਾਂਦੇ ਆ। ਹਾਂਜੀ, ਜਿੱਦਾਂ ਕਿ ਆਪਾਂ ਫਤੂਵੀਰ ਦੀ ਛੱਤ ਤੇ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ, ਵੀ ਜਾਫਰੇ ਬਣੇ ਆ। ਜਿੱਦਣ ਭਗਵਾਨ ਜੀ ਹੁਣਾਂ ਦੀ ਛੱਤ ਤੇ ਜਾਵਾਂਗੇ ਉਦਣ ਵੀ ਦਿਖਾਵਾਂਗੇ ਤੁਹਾਨੂੰ, ਸਾਰੇ ਜਾਲ ਜੂਲ ਸੋਹਣੇ ਕਰਕੇ ਲੱਗੇ ਆ ਜੀ, ਤੇ ਬਹੁਤ ਖਰਚਾ ਵੀ ਕਰਦੇ ਨੇ। ਹਾਂਜੀ ਠੀਕ ਹੈ ਜੀ, ਕਹਿੰਦੇ ਆ ਨਾ ਖਰਚੇ ਕਰੋ ਤੇ ਚਰਚੇ ਕਰਾਓ, ਜਿੱਦਾਂ ਬਲਵਿੰਦਰ ਭਾਈ ਨੇ ਉਦਣ ਇਹ ਗੱਲ ਆਪਾਂ ਨੂੰ ਦੱਸੀ ਜੀ, ਉਹਨਾਂ ਦੀ ਗੱਲ ਹੀ ਆਪਾਂ ਕਾਫੀ ਕੀਤੀ ਆ ਵੀ ਖਰਚਾ ਕਰੋ ਤੇ ਚਰਚਾ ਹੋਊਗੀ ਹੋਊਗੀ। ਇੱਕ ਹੋਰ ਮੈਂ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਵਾਂ ਛੋਟੇ ਵੀਰਾਂ ਨੂੰ, ਆਪਣਿਆਂ ਨੂੰ ਜਿਹੜੇ ਮੇਰੇ ਛੋਟੇ ਵੀਰ ਨੇ ਤੇ ਜਿਹੜੇ ਵੱਡੇ ਵੀਰ ਵੀ ਨੇ ਉਹਨਾਂ ਨੂੰ ਵੀ। ਠੀਕ ਹੈ ਜੀ, ਦੇਖੋ ਕਦੀ ਵੀ ਸ਼ੌਂਕ ਹੋ ਜਾਏ ਤੁਹਾਡਾ ਕਿਸੇ ਨਾਲ ਤਗੜੇ ਨਾਲ, ਕਦੀ ਜ਼ਿੰਦਗੀ 'ਚ ਆਪਣੇ ਦਿਲ ਨੂੰ ਡੋਲਣ ਨਹੀਂ ਦੇਣਾ। ਵੇਖੋ ਜੀ ਕਿੱਡੀ ਸੋਹਣੀ ਭਾਜੀ ਨੇ ਗੱਲ ਦੱਸੀ ਆ, ਵੀ ਭਾਵੇਂ ਰਿਪੀਟ ਕਰਕੇ ਫਿਰ ਦੇਖ ਸਕਦੇ ਹੋ ਤੁਸੀਂ ਬੈਕ ਕਰਕੇ, ਵੀ ਜਿੱਦਾਂ ਵੀ ਭਾਜੀ ਨੇ ਗੱਲ ਦੱਸੀ ਹੈ ਇਹ ਗੱਲ 'ਤੇ ਫੋਲੋ ਜ਼ਰੂਰ ਕਰਿਓ ਸਾਰੇ ਮੇਰੇ ਵੀਰ। ਕਦੀ ਜ਼ਿੰਦਗੀ 'ਚ ਡੋਲਣ ਨਹੀਂ ਦੇਣਾ, ਕਿਉਂਕਿ ਇਹ ਵਕਤ ਆ ਜਿਹੜਾ ਨਾ ਇਹ ਸਭ ਦਾ ਹੀ ਆਉਂਦਾ ਆ, ਇਹ ਗੇਮ ਇਸ ਤਰ੍ਹਾਂ ਦੀ ਗੇਮ ਆ, ਅੱਜ ਇੱਕ ਡੰਡੇ 'ਤੇ ਚੜ੍ਹੇ ਜੇ ਕੱਲ੍ਹ ਦੂਜੇ 'ਤੇ ਚੜੋਗੇ, ਐਂਡ ਪੌੜੀ ਚੜ੍ਹ ਜਾਓਗੇ, ਪੌੜੀ ਚੜ੍ਹ ਜਾਏ ਜੇ ਤੁਸੀਂ ਮਿਹਨਤ ਕਰੋਗੇ। ਬਿਲਕੁਲ ਜੀ ਬਿਲਕੁਲ, ਹਰ ਕੋਈ ਜਿੱਦਾਂ ਵੀ ਕੋਈ ਵੀ ਕੰਮ ਆ ਉਹ ਆਪਾਂ ਹੌਲੀ ਹੌਲੀ, ਅੱਜ ਹੋਰ ਕੱਲ੍ਹ ਹੋਰ ਹਾਂਜੀ ਪਰਸੋਂ ਹੋਰ। ਹਾਂਜੀ, ਅਸੀਂ ਵੀ ਛੋਟੇ ਹੁੰਦੇ ਬੜਾ ਹਾਰਾਂ ਦਾ ਹਾਰਾਂ ਜਿੱਤਾਂ ਦੇਖੀਆਂ ਆ, ਹਰੇ ਵੀ ਆ ਜਿੱਤੇ ਵੀ ਆ। ਕਹਿਣ ਦਾ ਮਕਸਦ ਇਹ ਹੈ ਕਿ ਜਿਹੜਾ ਬੰਦਾ ਹਾਰਦਾ ਨਹੀਂ ਨਾ ਉਹ ਜਿੱਤਦਾ ਨਹੀਂ ਭਾਈ, ਜਿੱਤਦਾ ਨਹੀਂ ਬਿਲਕੁਲ। ਇਹ ਗੇਮ ਇਸ ਤਰ੍ਹਾਂ ਦੀ ਆ ਕਿ ਅੱਜ ਬੁਲੰਦੀਆਂ 'ਚ ਮਤਲਬ ਕਿ ਇਹ ਗੇਮ ਉਹ ਹੈ ਕਿ ਅਰਸ਼ੋਂ ਫਰਸ਼ 'ਤੇ ਅਤੇ ਫਰਸ਼ੋਂ ਅਰਸ਼ 'ਤੇ, ਬਿਲਕੁਲ ਜੀ ਬਿਲਕੁਲ, ਇਹ ਉਹ ਗੇਮ ਹੈਗੀ ਆ। ਪਤਾ ਨਹੀਂ ਕਿਹਦੇ ਨਸੀਬ ਜਾਗ ਜਾਣੇ ਆ ਹੁਣ ਤੇ ਇਸ ਟਾਈਮ, ਜਿਹੜਾ ਮੇਰੇ ਅੰਦਾਜ਼ ਨਾਲ ਅੰਮ੍ਰਿਤਸਰ 'ਚ ਭਾਜੀ ਜਿਹੜੇ ਕੱਪ ਉੱਡੇ ਆ ਨਾ ਸਾਰੇ ਹੀ ਉਸਤਾਦ ਸਾਹਿਬਾਨ ਬੜੇ ਤਗੜੇ ਪਲੇਅਰ ਨੇ, ਜਿੰਨੇ ਵੀ ਅੰਮ੍ਰਿਤਸਰ 'ਚ ਸ਼ੌਂਕ ਕਰ ਰਹੇ ਨੇ ਮੇਰੀ ਨਜ਼ਰ 'ਚ ਸਾਰੇ ਅੱਛੇ ਨੇ ਅਤੇ ਖੂਬ ਸ਼ੌਂਕ ਦਿਖਾਇਆ ਉਹਨਾਂ ਨੇ। ਠੀਕ ਹੈ ਭਾਅ ਜੀ, ਅਤੇ ਤਗੜੇ ਪਲੇਅਰ ਨੇ ਸਾਰੇ ਹੀ ਭਾਅ ਜੀ। ਜਿੱਦਾਂ ਕਿ ਹੁਣ ਤੁਹਾਨੂੰ ਪਿੱਛੇ ਹੀ ਆਪਾਂ ਝੰਡੀ ਦੀਆਂ ਵੀਡੀਓ ਵੀ ਦਿਖਾਈਆਂ ਵਾ, ਕਬੂਤਰ ਰੋਡ ਤੇ ਵੀ ਬੜੇ ਦਿਖਾਏ ਆ, ਕਬੂਤਰ ਲੈਂਡ ਹੁੰਦੇ ਵੀ ਦਿਖਾਏ ਆ ਜੀ, ਆਪਣਾ ਵੀਰ ਵੀ ਠੀਕ ਹੈ ਜੀ, ਉਹਨੇ ਵੀ ਆਪਣੇ ਚੈਨਲ ਤੇ ਪਾਈਆਂ ਵੀਡੀਓ, ਆਪਾਂ ਵੀ ਜਿੰਨੀਆਂ ਕੁ ਆਪਣੇ ਕੋਲ ਕਵਰ ਹੋਈਆਂ ਛੱਤਾਂ ਆਪਾਂ ਕੀਤੀਆਂ, ਜਿੰਨੀਆਂ ਕੁ ਵੀਰ ਕੋਲ ਕਵਰ ਹੋਈਆਂ ਵੀਰ ਜੀ ਨੇ ਕੀਤੀਆਂ ਵਾ ਛੱਤਾਂ ਕਵਰ, ਤੇ ਅਗਲੇ ਸਾਲ ਵੀ ਤੁਹਾਨੂੰ ਬਿਹਤਰ ਸ਼ੌਂਕ ਵਿਖਾਵਾਂਗੇ। ਤੇ ਭਾਜੀ ਜਿੱਦਾਂ ਕਿ ਆਪਣੇ ਸੁਣਨ 'ਚ ਆਇਆ ਸੀ ਵੀ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਤੁਸੀਂ ਕਬੂਤਰ ਬੰਨ ਕੇ ਡਾਉਂਦੇ ਰਹੇ ਜੀ। ਦੇਖੋ ਉਹਦੇ ਆਪਣੀ ਸੋਚ ਹੈ ਨਾ ਭਾਜੀ, ਉਹ ਆ ਲਾਡੀ ਵੀਰ ਬੈਠਾ ਲੱਗ ਗਿਆ ਆਪਣਾ। ਠੀਕ ਹੈ ਜੀ, ਜਿਸ ਟਾਈਮ ਅਸੀਂ ਪਹਿਲੀ ਵਾਰੀ ਬੰਨੇ ਸੀ ਕਬੂਤਰ ਤੇ ਆਪਾਂ ਇਹਨੂੰ ਇੱਕ ਵਾਰੀ ਗੱਲ ਕਹੀ ਸੀ, ਮੈਂ ਕਿਹਾ ਯਾਰ ਦੁਨੀਆ ਨੇ ਬੰਨਣੇ ਹੀ ਹੁਣ, ਪੂਰੀ ਦੁਨੀਆ ਬੰਨ ਕੇ ਡਾਏਗੀ, ਲੇਕਿਨ ਤੂੰ ਲੋਕਾਂ ਨੂੰ ਕਿਹਾ ਕਰੇਗਾ ਫਸਟ ਬੰਦੇ ਅਸੀਂ ਹਾਂ ਜਦੋਂ ਕਬੂਤਰ ਬੰਨ ਕੇ ਖੜੇ ਆਪਾਂ। ਤਾਂ ਹੀ ਭਾਜੀ ਇਹ ਗੱਲ ਆਪਾਂ ਕੈਮਰੇ ਦੇ ਸਾਹਮਣੇ ਲੈ ਕੇ ਆਏ ਆ ਜੀ, ਵੀ ਇਹ ਗੱਲ ਆਪਾਂ ਨੂੰ ਸੁਣਨ ਨੂੰ ਪਤਾ ਲੱਗਿਆ ਸੀ, ਤੇ ਤਾਂ ਹੀ ਸਾਰੇ ਵੀਰਾਂ ਦੇ ਰੂਬਰੂ ਕਰਦੇ ਪਏ ਆ ਜੀ ਇਹ ਗੱਲ। ਹਾਂਜੀ ਭਾਜੀ, ਹਾਂਜੀ, ਜਦੋਂ ਆਪਾਂ ਪਰ ਬੰਨਣੇ ਚਾਲੂ ਕੀਤੇ ਆ ਭਾਜੀ, ਹਾਂਜੀ ਉਹ ਕੀ ਨਾ ਕਹਿੰਦਾ ਉਧਰੋਂ ਵੀ ਆਪਾਂ ਨੂੰ ਭਾਜੀ ਹੁਣਾਂ ਨੇ ਦੱਸਿਆ ਸੀ ਆਪਣੇ ਵੱਡੇ ਉਸਤਾਦ ਜੀ ਹੁਣਾਂ ਨੇ, ਉਹ ਤੁਹਾਨੂੰ ਮੈਂ ਦੱਸਿਆ ਤੇ ਉਹ ਜੀ ਆਏ ਸੀ ਕੋਈ ਉਧਰੋਂ। ਠੀਕ ਹੈ ਜੀ, ਉਹ ਇੱਧਰ ਆਪਣੇ ਰਿਸ਼ਤੇਦਾਰ ਵੀ ਓਕੇ, ਉਹਨਾਂ ਨੇ ਵੀ ਥੋੜ੍ਹਾ ਛਾਨਣ ਪਾਇਆ, ਫਿਰ ਜਿਨ੍ਹਾਂ ਨੇ ਉਸਤਾਦ ਹੁਣਾਂ ਨਾਲ ਆਪਣਾ ਪਿਆਰ ਮੁਹੱਬਤ ਹੀ, ਉਹਨਾਂ ਨੇ ਵੀ ਆਪਾਂ ਨੂੰ ਦੱਸਿਆ ਸੀ। ਠੀਕ ਹੈ ਜੀ, ਇਹ ਆਪਾਂ 2017 ਤੋਂ ਸ਼ੁਰੂ ਕੀਤਾ ਸੀ ਇਹ ਕੰਮ, 2017 ਚ ਬੰਦੇ ਆਏ ਆ, ਉਸ ਤੋਂ ਪਹਿਲਾਂ ਕੋਈ ਬੰਨ ਕੇ ਵੀਰ ਡਾਂਦਾ ਵੀ ਕਹਿ ਨਹੀਂ ਸਕਦੇ ਮੇਰੇ ਅੰਦਾਜ਼ੇ ਨਾਲ, ਤੇ ਕੋਈ ਹੈ ਨਹੀਂ, ਕੋਈ ਨਹੀਂ, ਮੁਸ਼ਕਲ ਹੀ ਮੁਸ਼ਕਲ ਹੀ। ਤੇ ਪਲਟੋਣੇ ਕਦੋਂ ਚਾਲੂ ਕੀਤੇ? ਅੱਜ ਕੱਲ ਤੇ ਸਾਰੇ ਹੀ ਪਲਟਾ ਕੇ ਡਾਉਂਦੇ ਆ, ਤੇ ਕਬੂਤਰ ਪਲਟੋਣੇ ਚਾਲੂ ਕਦੋਂ ਕੀਤੇ ਜੀ? ਇਹ ਬੜਾ ਵੱਡਾ ਸਵਾਲ ਕੀਤਾ ਜੀ ਜਨਾਬ ਤੁਸੀਂ, ਇਹ 2008 ਤੋਂ ਮੈਂ ਕਬੂਤਰ ਪਲਟਾਉਂਦਾ ਜੀ, 2008 ਤੋਂ। ਹਾਂਜੀ, ਇਹ ਜਦੋਂ ਦਾ ਸ਼ੌਂਕ ਕੀਤਾ ਹੈ ਨਾ, ਆ ਬੋਵੀ ਇਸ ਗੱਲ ਦਾ ਗਵਾਹ ਆ। ਠੀਕ ਹੈ ਜੀ, ਇਹਨੂੰ ਸਾਰਾ ਵੀਰ ਨੂੰ ਪਤਾ ਆ, ਇਹ ਮੇਰੇ ਨਾਲ ਬਚਪਨ ਹੀ ਨਿਕਲ ਗਿਆ ਇਹਦਾ ਵੀ। ਇਹ ਵੀਰ ਵੀ ਆਪਣੇ ਕੋਲ ਹੀ ਆਉਂਦਾ ਸੀ ਸ਼ੌਂਕ ਕਰਨ? ਨਹੀਂ ਨਹੀਂ, ਇਹਨਾਂ ਦੀ ਆਪਣੀ ਛੱਤ ਹੈ। ਅੱਛਾ, ਵੀਰ ਉਹਨਾਂ, ਨਹੀਂ ਨਹੀਂ, ਵੀਰ ਉਹਨਾਂ ਦੀ ਛੱਤ ਤੇ ਆਪਣੀ ਹੈਗੀ ਆ, ਆਪਣੀ ਮਤਲਬ ਕਿ ਰਹਿਣ ਬਾਈ ਇੱਕ ਦੂਜੇ ਦਾ ਫੋਨ 'ਚ ਹੀ ਅਟੈਚ ਰਹਿਣਾ, ਅਸੀਂ ਸੇਫ ਇਕੱਠੇ ਰਹਿਣਾ।
ਜਿਹਨੂੰ ਜ ਜਿੱਦਾਂ ਜਿਹਨੂੰ ਕਿ ਆਪਣਾ ਗਰੁੱਪ ਜਾਂ ਭਾਈ ਹੋਣਾ ਦਾ ਹਾਂਜੀ ਯਾਰਾਨਾ ਭਾਰਾ, ਹਾਂਜੀ ਗਰੁੱਪ ਦਾ ਨਾਮ ਵੀ ਵੇਖੋ ਕਿੱਡਾ ਸੋਹਣਾ ਰੱਖਿਆ ਭਾਜੀ ਹੋਣਾ ਨੇ ਯਾਰਾਨਾ ਭਾਰਾ। ਹਾਂਜੀ ਠੀਕ ਹੈ ਜੀ, ਤੇ ਭਾਈ ਨਾਲ ਕਰਦੇ ਗੱਲਬਾਤ ਵੀ ਜਿਹੜੇ ਪਲਟੋ ਨੇ, ਜਿੱਦਾਂ ਕਿ ਆਪਾਂ ਗੱਲ ਚੱਲਦੀ ਪਈ ਸੀ ਆਪਣੀ ਤੇ ਵਿੱਚ ਆਪਾਂ ਕਟਿੰਗ ਕਰਤੀ ਆ, ਤੇ ਭਾਜੀ 2008 ਤੋਂ ਹਾਂਜੀ ਫਿਰ ਪਲਟੋਣੇ ਚਾਲੂ ਕਰਤੇ। ਆ ਉਦੋਂ ਹੱਥ ਭਾਜੀ ਇਸ ਤਰ੍ਹਾਂ ਇਹਨਾਂ ਪਲਟਾ ਪਲਟਾ ਕੇ ਹੱਥ ਸਾਫ਼ ਕੀਤਾ। ਅੱਜ ਭਾਜੀ ਚਲੋ ਜਿੰਨੇ ਜੋ ਪ੍ਰੈਕਟਿਸ, ਹੈਗੇ ਆ ਮਤਲਬ ਜਿਹੜੀ ਪ੍ਰੈਕਟਿਸ ਹੋ ਗਈ, ਪ੍ਰੈਕਟਿਸ ਕਰਦੇ ਰਹੋ ਪ੍ਰੈਕਟਿਸ ਉਹ ਹੋ ਗਈ ਹੱਥ ਭਾਜੀ। ਸਾਫ਼ ਹੋ ਜਾਂਦਾ ਜੀ। ਹਾਂਜੀ ਹੁਣ ਤੇ ਕੋਈ ਇਹ ਸ਼ੈਵਾਂ ਇਹੋ ਜਿਹੀਆਂ ਵੀ ਹੈਗੀਆਂ ਵਾ, ਇੱਕ ਕਬੂਤਰ ਨਾ ਵੀ ਪਲਟਾਈਏ ਤੇ ਫਿਰ ਉਹ ਵੀ ਦੇ ਲੈਂਦਾ ਨਾ ਓਕੇ ਬੰਦਾ। ਠੀਕ ਹੈ ਹਾਂਜੀ, ਜੀ ਉਹ ਕੋਈ ਪਰਸਨਲ ਗੱਲਾਂ ਹੁੰਦੀਆਂ ਜ਼ਰੂਰ ਯਾਰ, ਜ਼ਰੂਰ। ਨਹੀਂ ਨਹੀਂ ਹਰ ਬਿਲਕੁਲ ਖਿਡਾਰੀ ਜੀ, ਦੀਆਂ ਹਰ ਪਲੇਅਰ ਦੀਆਂ ਹਰ ਹੁੰਦੀਆਂ ਪਲੇਅਰ ਦੀਆਂ ਗੱਲਾਂ ਹੁੰਦੀਆਂ ਜੀ। ਹਰ ਕੋ ਮਤਲਬ ਜਿੱਦਾਂ ਕਿ ਹਰ ਕੋਈ ਪਲੇਅਰ ਆ ਉਹ ਕੋ ਆਪਣਾ ਆਪਣਾ ਨੁਕਤਾ ਕੋਈ ਨਾ ਕੋਈ ਹੋਈ ਹੁੰਦਾ, ਨਾ ਕੋਈ ਹੁੰਦਾ। ਤੇ ਜਿੱਦਾਂ ਕਿ ਹੁਣ ਵੈਸੇ ਤਾਂ ਭਾਜੀ ਸਾਰੇ ਜਾਣੇ ਯੂਟਿਊਬ ਤੋਂ ਦੇਖ ਕੇ ਵੀ ਪਲਟਾਉਣ ਲੱਗ ਗਏ ਆ ਜੀ ਕਈ, ਤੇ ਕਈ ਦੇਖੋ ਬੜੀ ਚੰਗੀ ਵੀਰ ਦੀ ਗੱਲ ਹੋਣੀ ਭਾਈ, ਉਹ ਚੰਗੀ ਗੱਲ ਆ ਜੇ ਕੋਈ ਕਰਦੇ ਪਏ ਆ ਜਿਹੜੇ ਵੀਰ ਪਲਟਾਉਣ ਦੇ ਕਬੂਤਰ, ਜਿਨ੍ਹਾਂ ਦੇ ਦੇਖੋ ਨਾ ਰਿਹਾਇਸ਼ ਰਹਿ ਗਈ ਕਬੂਤਰਾਂ ਦੇ, ਉਹ ਉੱਤੋਂ ਨਹੀਂ ਨਿਕਲ ਗਿਆ, ਉੱਤੋਂ ਨਹੀਂ ਨਿਕਲ ਗਿਆ, ਉਹ ਫਿਰ ਜਾਇਆ ਹੋ ਜਾਂਦਾ ਤੇ ਉਹ ਪਲੇਅਰ ਦਾ ਦਿਲ ਛੋਟਾ ਹੁੰਦਾ ਆ, ਉਹ ਸੋਚਦਾ ਵਾ ਕਿ ਘਰੇ ਮੇਰੇ ਦਾਣੇ ਪਾਣੀ ਨਾਲ ਕਬੂਤਰ ਉੱਤੋਂ ਚਲਾ ਗਿਆ। ਠੀਕ ਹੈ ਜੀ, ਲੇਕਿਨ ਉਹ ਅੰਦਰਲੀ ਗੱਲ ਨਹੀਂ ਨਾ ਕਿਸੇ ਨੂੰ ਵੀ ਪਤਾ ਹੁੰਦੀ, ਬਿਲਕੁਲ ਬਿਲਕੁਲ, ਉਹ ਜਿਹਨੂੰ ਪਤਾ ਵਾ ਤੇ ਉਹ ਫਿਰ ਕਰ ਲੈਂਦਾ ਹੈ। ਭਾਜੀ ਟੈਡੀਆਂ ਦਾ ਦੌਰ ਕਿਦੋਂ ਚੱਲਿਆ ਜਦੋਂ ਤੁਹਾਡੇ ਬਾਰੇ ਪਰ ਇਹ ਸੀ ਇਹ ਚੀਜ਼ਾਂ? ਦੇਖੋ ਨਾ ਮੇਰੀ ਗੱਲ ਸੁਣੋ, ਉਸ ਟਾਈਮ ਭਾਜੀ ਦੇਖੋ ਇਹ ਅੱਖ ਆਉਂਦੀ ਸੀ, ਠੀਕ ਹੈ ਜੀ, ਉਸ ਟਾਈਮ ਕਿਸੇ ਨੂੰ ਨਹੀਂ ਪਤਾ ਹੈਗਾ ਟੈਡੀ, ਇਹ ਜਦੋਂ ਦਾ ਫੋਨ ਚੱਲਿਆ ਹੈ ਨਾ ਠੀਕ ਹੈ ਜੀ, ਉਦੋਂ ਹੀ ਸਾਰਿਆਂ ਨੂੰ ਪਤਾ ਲੱਗਾ ਟੈਡੀ ਕਬੂਤਰ ਹੈ, ਟੈਡੀ ਕਬੂਤਰ ਜਿਹੜੀ ਸੱਚ ਗੱਲ ਹੈ ਭਾਜੀ। ਇਹ ਥੋੜੇ ਸਮੇਂ ਤੋਂ 2-3 ਸਾਲਾਂ ਤੋਂ ਹੀ ਪਤਾ ਲੱਗਿਆ ਜ਼ਿਆਦਾ ਤੇ ਨਹੀਂ, 18-19 ਜੋ ਸ਼ੁਰੂ ਹੋ ਗਿਆ ਭਾਜੀ, 2018-19 ਜੋ ਨੈੱਟ ਨੇ ਇੱਕ ਕੰਮ ਤੇਜ਼ ਕੀਤਾ, ਇਹ ਪਤਾ ਸਾਰਿਆਂ ਨੂੰ ਉਧਰੋਂ ਹੀ ਲੱਗਾ ਆ, ਉਧਰੋਂ ਹੀ ਲੱਗਾ ਪੰਜਾਬ ਵੱਲੋਂ ਹੀ। ਠੀਕ ਹੈ ਜੀ, ਉਹ ਉਹਨਾਂ ਨੇ ਇੰਟਰਵਿਊਆਂ ਦਿੱਤੀਆਂ ਉਸਤਾਦਾਂ ਨੇ, ਵੱਡਿਆਂ ਵੱਡਿਆਂ ਨੇ, ਤੇ ਇੱਧਰ ਆਪਣੇ ਉਸਤਾਦਾਂ ਨੇ ਜਾਂ ਦੋਸਤਾਂ ਨੇ, ਇਹਨਾਂ ਨੇ ਫਿਰ ਇਹਨਾਂ ਨੇ ਇਹ ਸ਼ੌਂਕ ਨੂੰ ਸੋਚਿਆ ਵਾ ਤੇ ਸਮਝਿਆ ਵਾ। ਠੀਕ ਹੈ, ਇਹ ਸ਼ੌਂਕ ਉਹਨਾਂ ਨੇ ਹੀ ਇੱਧਰ ਵੱਡਾ ਕੀਤਾ ਵਾ ਭਾਜੀ, ਜੋ ਸੱਚ ਆ ਉਹ ਸੱਚ ਆ। ਤੇ ਜਦੋਂ ਭਾਜੀ ਤੁਸੀਂ ਪਹਿਲੇ ਕਬੂਤਰ ਲੈਣ ਜਾਂਦੇ ਹੁੰਦੇ ਸੀ ਉਦੋਂ ਫਿਰ ਕੀ ਚੀਜ਼ ਦੇ ਕੇ ਲਿਆਉਂਦੇ ਸੀ? ਹੁਣ ਜਿੱਦਾਂ ਕਹੀਦਾ ਵੀ ਪਰ ਪੱਲਾ ਦੇਖੋ ਜੀ, ਪੂਛ ਦੇਖੋ, ਟੇਲ ਬੰਨਦੇ ਆ ਜੀ, ਹਾਂਜੀ, ਨੂੰਦਰਾਂ ਦੇਖੋ ਜਾਂ ਪੰਜੇ ਦੇਖੋ, ਅੱਜ ਕੱਲ੍ਹ ਤੇ ਬਹੁਤ ਚੀਜ਼ਾਂ ਆ ਗਈਆਂ। ਤੇ ਉਦੋਂ ਫਿਰ ਦੇਖੋ ਭਾਜੀ ਉਸ ਟਾਈਮ ਵੀ ਆਪਾਂ ਸਾਇਜ਼ ਦੇਖਦੇ ਹਾਂ ਕਬੂਤਰ ਦਾ, ਦਰਮਿਆਨਾ ਸਾਇਜ਼ ਹੋਵੇ, ਮਤਲਬ ਨਾ ਬਹੁਤਾ ਮੋਟਾ ਹੋਵੇ ਨਾ ਬਹੁਤਾ ਪਤਲਾ ਹੋਵੇ। ਠੀਕ ਹੈ ਜੀ, ਤੇ ਕਬੂਤਰਾਂ ਦੇ ਤੁਰਨ ਤੁਰਨ ਚੱਲਣ ਤੋਂ ਵੀ ਵਧੀਆ ਲੱਗੇ, ਜਿਹੜਾ ਜਾਨਵਰ ਧੋਣ ਦਾ ਵੀ ਸਾਇਜ਼ ਬਰੀਕ ਹੋਵੇ, ਬਰੀਕ ਹੋਵੇ, ਮਤਲਬ ਮਾਦੀ ਦਾ ਕਹਿ ਰਿਹਾ ਕਬੂਤਰ, ਉਹ ਵਾਲੇ ਕਬੂਤਰ ਅਸੀਂ ਲੈਂਦੇ ਸੀ, ਲਾਈਟ ਵੇਟ ਕਬੂਤਰ ਲੈ ਕੇ ਆਉਂਦੇ। ਅੱਛਾ, ਲਾਈਟ ਵੇਟ ਲੈ ਕੇ ਆਉਂਦੇ ਸ਼ੁਰੂ ਤੋਂ ਹੀ ਭਾਈ, ਤੇ ਉਹ ਵੀ ਫਿਰ ਜਿੱਥੋਂ ਤੁਹਾਨੂੰ ਸ਼ੌਂਕ ਪਿਆ ਉਹਨਾਂ ਨੇ ਗਾਈਡ ਕੀਤਾ ਹੋਊਗਾ ਥੋੜਾ ਬਹੁਤਾ ਵੀ ਇੱਦਾਂ ਦਾ ਕਬੂਤਰ ਰਹਿਣਾ ਚਾਹੀਦਾ ਆਪਾਂ ਨੂੰ? ਨਹੀਂ, ਉਹ ਤਾਂ ਬਜ਼ੁਰਗ ਹੀ, ਉਹਨਾਂ ਦੀ ਤਾਂ ਡੈਥ ਹੋ ਗਈ ਤੇ ਉਹ ਤਾਂ ਅਸੀਂ ਬੱਚੇ ਹਾਂ ਉਸ ਟਾਈਮ, ਕਿੱਥੋਂ ਫਿਰ ਉਹਨਾਂ ਤੋਂ ਜੋ ਉਹਨਾਂ ਜਿੱਦਾਂ ਦੇ ਉਹਨਾਂ ਦੇ ਕਬੂਤਰ ਹੁੰਦੇ ਸੀ, ਅੱਛਾ ਉਹ ਉਹ ਦੇਖ ਕੇ ਉਹਨਾਂ ਦਾ ਕਬੂਤਰ, ਇੱਕ ਬਾਜੀ ਉੱਡੀ ਸੀ ਉਹਨਾਂ ਦੀ, ਉਹ ਮੈਨੂੰ ਅੱਜ ਵੀ ਯਾਦ ਆ, ਛੋਟਾ ਸੀ ਮੈਂ, ਉਹਨਾਂ ਦਾ ਕਬੂਤਰ ਬੈਠਾ ਸੀ ਚਿੱਟਾ ਮੋਤੀਆਂ ਵਾਲਾ ਕਬੂਤਰ ਸੀ ਸਿਆਲਕੋਟ ਹੀ, ਉਹ ਕਬੂਤਰ ਬੈਠਾ 2:00 ਤੇ ਕੁਛ ਮਿੰਟਾਂ ਦੇ, ਉਸ ਟਾਈਮ ਦੀ ਗੱਲ ਹੈ, 2:00 ਉਦੋਂ, ਹਾਂਜੀ ਭਲਿਆ ਸਮਿਆਂ 'ਚ ਭਾਜੀ, ਇਹ ਮੇਰੇ ਅੰਦਾਜ਼ੇ ਨਾਲ ਗੱਲ ਹੋਣੀ 93 ਦੀ ਗੱਲ ਹੋਣੀ ਆ, 93-94 ਦੀ, 93-94 ਤੇ ਲੱਡੂ 'ਚ ਲੱਡੂ ਵੰਡਣ ਲੱਗ ਪਈ ਉਹ ਬੀਬੀ ਆਪਣੀ, ਉਹ ਜਿਹੜੇ ਉਹਨਾਂ ਦੇ ਘਰ ਦੇ ਮਿਸਿਜ, ਠੀਕ ਹੈ ਜੀ, ਉਹਨੂੰ ਬੀਬੀ ਕਹਿੰਦੇ ਹੁੰਦੇ ਹਾਂ, ਉਹ ਨਾ ਭਾਜੀ ਉਹਨਾਂ ਨਾਲ ਆਪਣਾ ਉਹ ਡਰਥਾ, ਬਾਜੀ ਜਿੱਤ ਕੇ ਬਾਜੀ ਜਿੱਤ ਕੇ, ਅਸੀਂ ਤਾਂ ਬੱਚੇ ਹਾਂ ਤੇ ਅਸੀਂ ਤਾਂ ਵੇਖਿਆ ਕਬੂਤਰ ਬਹਿ ਗਿਆ ਆਣ ਕੇ, ਉਹ ਅਸੀਂ ਲੱਡੂ ਲੱਡੂ ਲੈ ਆਏ ਥੱਲੇ, ਉਸ ਟਾਈਮ ਬੜੀ ਖੁਸ਼ੀ ਮਨਾਉਂਦੇ ਮਹਿਸੂਸ ਹੋਈ ਵੀ ਆਪਣਾ ਇੰਨੀ ਲੇਟ ਕਬੂਤਰ ਬੈਠਾ ਜੀ। ਚਲੋ ਸਾਨੂੰ ਤਾਂ ਖੁਸ਼ੀ ਹੋਣੀ ਹੋਣੀ, ਉਹ ਤਾਂ ਜਿਹੜੇ ਜੀ ਆਏ ਸੀ ਉਹਨਾਂ ਨੂੰ ਬੜੀ ਖੁਸ਼ੀ, ਉਹਨਾਂ ਨੂੰ ਉਹ ਡੱਬੇ ਖੁੱਲ੍ਹ ਗਏ ਜੀ, ਮਹਾਰਾਜ ਲੱਡੂ ਮਿੱਠਾ ਮੂੰਹ ਕਰੋ ਜੀ, ਬੜਾ ਖੁਸ਼ੀ ਹੋਈ ਉਸ ਟਾਈਮ, ਇਹ ਵਧੀਆ ਸ਼ੌਂਕ ਦੇਖਣ ਨੂੰ ਵੀ ਉਸ ਟਾਈਮ। ਭਾਜੀ ਜਿਹੜੀਆਂ ਬਾਜੀਆਂ ਉਸ ਟਾਈਮ ਵੀ ਘੰਟੇ ਵਾਲੀਆਂ ਚੱਲਦੀਆਂ, ਐਵਰੇਜ ਵਾਲੀਆਂ ਕਿ ਲਾਸਟ ਵਾਲੀਆਂ ਚੱਲਦੀਆਂ? ਨਹੀਂ ਭਾਜੀ, ਉਸ ਟਾਈਮ ਘੰਟੇ ਵਾਲੀ ਬਾਜੀ ਨਹੀਂ ਚੱਲਦੀ, ਲਾਸਟ ਵਾਲੀ ਹਿੱਟ ਹਿੱਟ ਬਾਜੀ ਚੱਲਦੀ, ਹਿੱਟ ਬਾਜੀ ਚੱਲਦੀ। ਆ ਜਿਹੜੀ ਘੰਟੇ ਵਾਲੀ ਐਵਰੇਜ ਸ਼ੁਰੂ ਹੋਈ ਹੈ ਨਾ ਜਦੋਂ, ਆ ਜਦੋਂ ਇੱਥੇ ਅੰਮ੍ਰਿਤਸਰ 'ਚ ਕੱਪ ਉੱਡਣੇ ਸ਼ੁਰੂ ਹੋਏ ਨਾ 2016 ਨੂੰ, 2016 ਹਾਂਜੀ, ਗੋਗੀ ਚੇਅਰਮੈਨ ਸਾਧ ਉਹਨਾਂ ਦੇ ਅੰਡਰ ਉੱਡਿਆ ਕੱਪ, ਠੀਕ ਹੈ, 2016 ਜਿੱਦਾਂ ਕਿ ਭਾਜੀ ਨੇ ਤੁਹਾਨੂੰ ਦੱਸਿਆ ਵਾ ਜੀ, 2016 'ਚ ਸਟਾਰਟਿੰਗ ਹੋਈ ਜੇ ਕੱਪ ਉੱਡਣ ਦੀ ਜੀ। ਹਾਂਜੀ, ਉਹਦੇ ਵਿੱਚ ਐਵਰੇਜ ਸ਼ੁਰੂ ਹੋਈ ਸੀ, ਉਹ ਉਸ ਤੋਂ ਬਾਅਦ ਫਿਰ ਬਾਜੀਆਂ ਵੀ ਜਿਨ੍ਹਾਂ ਨੇ ਖੇਡਣੀਆਂ ਸ਼ੁਰੂ ਕੀਤੀਆਂ, ਕਈ ਐਵਰੇਜ ਵੀ ਖੇਡਦੇ ਸੀ, ਫਿਰ ਕਈ ਹਿੱਟ ਹੀ ਲੱਗਦੀਆਂ ਸੀ, ਬਿਲਕੁਲ, ਅਸੀਂ ਤਾਂ 2018 ਤੱਕ ਹਿੱਟ ਖੇਡੀ, ਓਕੇ, 19 ਤੱਕ ਭਾਜੀ, ਅੱਛਾ 2019 ਤੱਕ ਹਿੱਟ ਖੇਡੀ, 19 ਤੱਕ ਹਿੱਟ ਖੇਡੀ, 20 ਤੋਂ ਸ਼ੁਰੂ ਹੋਇਆ ਭਾਜੀ, ਬਾਅਦ ਚੋਂ ਐਵਰੇਜ ਲੱਗਣੀ, ਜੋ 20 ਆਪਣੀਆਂ ਐਵਰੇਜ 20 ਤੋਂ ਲੱਗਣੀਆਂ, ਕਿਸੇ ਹੋਰ ਵੀ ਅੱਧੀ ਲੱਗੀ ਹੋਵੇ ਮੈਂ ਕਹਿ ਨਹੀਂ ਨਹੀਂ ਆਪਣੀ, ਆਪਾਂ ਤੇ ਆਪਣੀ ਗੱਲ ਹੀ ਕਰਾਂਗੇ ਕਿਉਂਕਿ ਅੱਜ ਆਪਾਂ ਆਪ ਕੈਮਰੇ ਤੇ ਖੜੀ ਹਾਂ ਜੀ, ਆਪਣੀ ਆਪਣੀ ਹਿੱਟ ਹਿੱਟ ਵਾਲੀਆਂ 19 ਤੱਕ ਖੇਲੀਆਂ ਭਾਜੀ, ਠੀਕ ਹੈ, ਫਿਰ ਉਸ ਤੋਂ ਬਾਅਦ ਫਿਰ ਭਾਜੀ ਜਦੋਂ 2020 ਦੇ ਵਿੱਚ ਕੱਪ
ਤੇ ਐਰਕੀ ਵੀ ਦੇਖਣ ਨੂੰ ਆਇਆ ਵਾ ਵੀ ਬਿਲਕੁਲ ਤੁਹਾਡੀ ਛੱਤ ਤੇ, ਇਸ ਛੱਤ ਦੀ ਨਹੀਂ ਗੱਲ ਕਰਦਾ, ਜਿਹੜੀ ਤੁਹਾਡੀ ਛੱਤ ਸੀ ਉੱਥੇ 12 ਪਰਿੰਦੇ ਸੀ ਆਪਣੇ ਕੋਲ, ਭਾਜੀ ਤੇ 12 ਦੇਖੋ ਪਰਿੰਦਿਆਂ ਨਾਲ ਹੀ ਕਹਿੰਦੇ ਸਾਰੀਆਂ ਬਾਜ਼ੀਆਂ ਖੇਡੀਆਂ ਨੇ। ਭਾਜੀ, ਉਹ ਇੰਟਰਵਿਊ ਦੇ ਵਿੱਚ ਉੱਥੇ ਆਪਣਾ ਸਾਰਿਆਂ ਨੂੰ ਉਹ ਪਹਿਲੀ ਵੀ ਹੋਈ, ਉਹਨਾਂ ਨੇ ਵੇਖੇ ਸਾਰੇ ਵੀਰਾਂ ਨੇ ਕਬੂਤਰ। ਬਿਲਕੁਲ ਜੀ, ਹਾਂਜੀ, ਤੇ ਉਹ ਕਬੂਤਰ ਹੈਗੇ ਸੀ ਆਪਣੇ ਕੋਲ, ਮਿਹਨਤ ਕੀਤੀ ਭਾਜੀ, ਉਹ ਬਾਬੇ ਵੀਰ ਨੇ ਮਿਹਨਤ ਕੀਤੀ, ਉਹ ਬੈਠਾ ਵਾ ਨਾਲ, ਲਾਡੀ ਹੈ ਛੋਟਾ, ਇੱਕ ਮੁੰਡਾ ਹੋਰ ਤੋਤਾ ਆ, ਠੀਕ ਹੈ ਵੀਰ ਜੀ। ਇਹਨਾਂ ਦਾ ਬੜਾ ਸਾਥ ਰਿਹਾ ਵਾ, ਜਿਨ੍ਹਾਂ ਨੇ ਭਾਜੀ ਕਬੂਤਰਾਂ ਨੂੰ ਟਾਈਮ ਸਿਰ ਪਾਣੀ ਦਾਣਾ ਸਾਰਾ ਕੁਝ ਦੇਖਣਾ, ਅਸੀਂ ਤਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਰ ਲਓ ਯਾਰ, ਨਾਲ ਬਿਲਕੁਲ, ਆਪ ਵੀ ਹਿੰਮਤ ਮਾਰੀ ਇਹਨਾਂ ਨੇ, ਤੇ ਮਤਲਬ ਆਪਣਾ ਟੀਮ ਵਰਕ ਬਹੁਤ ਵਧੀਆ ਰਿਹਾ ਕਿ ਟੀਮ ਵਰਕ ਹੈਗਾ, ਸਟਰੋਂਗ ਹੈ ਭਾਜੀ, ਬਹੁਤ ਤਗੜਾ ਬਹੁਤ ਟੀਮ ਸਟਰੋਂਗ ਵਰਕ। ਟੀਮ ਵਰਕ ਤੋਂ ਮੈਂ ਨਹੀਂ ਝੂਠ ਨਹੀਂ ਬੋਲਣਾ ਆਪਾਂ, ਕਿ ਅੱਜ ਆਪਾਂ ਕੈਮਰੇ ਦੇ ਅੱਗੇ ਹਾਂ ਤੇ ਮੈਂ ਝੂਠ ਬੋਲ ਕੇ ਆਪਣੀ ਤਾਰੀਫ ਕਰਾਂ, ਬਿਲਕੁਲ ਬਿਲਕੁਲ ਮੇਰਾ ਜੀ, ਗੱਲ ਟੀਮ ਰਾਈਟ ਵਰਕ ਹੈ। ਬਹੁਤ ਤਗੜਾ ਭਾਜੀ, ਮੇਰੇ ਟੀਮ ਦੇ ਮੁੰਡਿਆਂ ਨੇ, ਇਹਨਾਂ ਨੇ ਦੇਖੋ ਸਾਡਾ ਖਾਣਾ ਵੀ ਆਇਆ ਹੁੰਦਾ 2 ਵਜੇ, ਓਕੇ ਲੇਕਿਨ ਆਪਾਂ ਉਨੀ ਦੇਰ ਖਾਣਾ ਨਹੀਂ ਜਿੰਨੀ ਦੇਰ ਕਬੂਤਰ ਨਹੀਂ ਮਿਲਣੇ, ਓਕੇ, ਕਬੂਤਰ ਬੈਠਣਗੇ ਤੇ ਰੋਟੀ ਖਾਣੀ ਰੋਟੀ ਆਪਾਂ। ਖਾਣੀ ਹੈ ਹਾਂਜੀ, ਵੀ ਸਾਰੀ ਆਪਣੀ ਟੀਮ ਵਰਕ ਨੇ। ਹਾਂਜੀ, ਇੱਕ ਟਾਈਮ ਤੇ ਇਹੋ ਜਿਹਾ ਆ ਗਿਆ ਵੀ ਜਿਹੜੇ ਕਬੂਤਰ, ਆਪਣੇ ਭਰਾ ਨੇ ਛੋਟੇ ਵੱਡੇ ਸਾਰੇ ਨਾਲ ਆਪਣੇ ਬੱਦਲ ਵੱਜ ਸਹਿਬਜ਼ਾਦੇ ਗਿਆ ਨੇ। ਭਾਜੀ 2021 'ਚ ਕਿ 20 'ਚ ਵੱਜਾ ਸੀ ਘਰੇ, 21 'ਚ 21 'ਚ ਪਹਿਲਾ ਕੱਪ ਉਦੋਂ ਉੱਡਿਆ ਸੀ, ਉਹ 3 ਦਿਨ ਵਾਲਾ, ਉਹ 21 'ਚ ਬੱਦਲ ਵੱਜਿਆ ਤੇ ਕਬੂਤਰ ਰਹਿ ਗਏ ਭਾਜੀ 9, ਮਤਲਬ ਕੀ ਨਾ ਕਹਿੰਦਾ, 9 ਕਬੂਤਰ ਨੌ ਕਬੂਤਰ ਉਡਾਰਾਂ ਬੱਦਲ, ਦੇ ਰਹੇ ਹਾਂ ਸੀ ਕਿ ਉਡਾਰ ਸੀ ਪੱਕੀ, ਉਡਾਰ ਸੀ ਪੱਕੀ, ਸਾਹਮਣੇ ਨਿਕਲ ਗਏ, ਉਹ ਸਾਹਮਣੇ ਬੱਦਲ ਨਾਲ ਖਿੱਚ ਕੇ ਲੈ ਗਿਆ ਕਬੂਤਰ, ਬੜਾ ਤਗੜਾ ਸੀ ਲੱਡਾ ਉਹਦੇ 'ਚ, ਬੱਦਾ ਹੀ ਉਸ ਦਿਨ ਠੀਕ ਹੈ ਜੀ। 1:30 ਵਜੇ ਬਹਿੰਦਾ ਸੀ ਤੇ ਉਹ ਬਹਿੰਦਾ ਬਹਿੰਦਾ ਚੜ ਗਿਆ, ਉਹ ਆਉਣਾ ਬਾਬਾ ਦੇ ਬਾਬਾ ਦਾ ਰੋ ਪਿਆ ਬੜਾ, ਅੱਥਰੂ ਸੁੱਟਦਾ ਪਿਆ, ਮੈਂ ਕਿਹਾ ਯਾਰ ਗਿੱਲ ਮਾਰਸ਼ ਬੜੀ ਹੋ ਗਈ, ਇਹਨੇ ਚੱਦਰ ਜੀ ਲਈ ਤੇ ਮੈਂ ਇਹਦੀ ਚੱਦਰ ਚੁੱਕੀ ਆਣ ਕੇ, ਮੈਂ ਕਿਹਾ ਇਹਨੂੰ ਕੀ ਹੋਇਆ, ਮੈਂ ਵੇਖਿਆ ਤੇ ਉੱਥੋਂ ਨਿਕਲਦੇ ਪਏ ਦੇ, ਰੋ ਭਾਜੀ, ਇੰਨੀ ਮਿਹਨਤ ਕੀਤੀ ਹੋਵੇ ਮੈਂ ਤੇ ਫਿਰ ਨਾ ਇਹਨੂੰ ਹੌਸਲਾ ਦਿੱਤਾ, ਮੈਂ ਕਿਹਾ ਸ਼ਦਾਈਆ ਜੇਰ ਪ੍ਰਮਾਤਮਾ ਨੇ ਸਾਨੂੰ ਦੇਣਾ ਹੋਇਆ ਤੇ ਇਹਨਾਂ ਦੇ ਵਿੱਚੋਂ ਤਿਆਰ ਹੋ ਜਾਣੇ ਹੋਰ, ਇਹ ਗੱਲ ਬਿਲਕੁਲ ਰਾਈਟ ਹੈ ਭਾਜੀ ਤੁਹਾਡੀ। ਤੇ ਉਹ ਗੱਲ ਹੋਈ, ਉਸ ਰੱਬ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ ਭਾਜੀ, ਉਹ ਅਸੀਂ 3 ਦਿਨ ਵਾਲੇ ਦੇ ਫਿਰ ਤੀਸਰੇ ਨੰਬਰ ਤੇ ਆ ਗਏ ਉਸ ਦਿਨ, ਤੇ ਬਹੁਤ ਬਹੁਤ ਮੁਬਾਰਕਾਂ ਜੀ ਭਾਜੀ ਤੁਹਾਨੂੰ। ਹਾਂਜੀ, ਨਹੀਂ ਨਹੀਂ ਭਾਜੀ, ਉਹ ਤਾਂ ਐਰਕੀ ਵੀ ਤੁਹਾਡੇ ਬਹੁਤ ਸੋਹਣੇ ਨਾਮ ਆਏ ਆ ਭਾਜੀ, ਬਿਲਕੁਲ ਬਹੁਤ ਭਾਜੀ, ਮੁਬਾਰਕਾਂ ਤੁਹਾਨੂੰ, ਬਿਗ ਕੰਗ੍ਰੈਚੁਲੇਸ਼ਨ ਆ ਜੀ, ਧੰਨਵਾਦ ਜੀ ਤੁਹਾਡੀ ਸਾਰੇ, ਸਾਰੀ ਟੀਮ ਨੂੰ, ਹਾਂਜੀ ਤੁਹਾਡੇ ਉਸਤਾਦ ਜੀ ਹੋਣਾ ਨੂੰ, ਹਾਂਜੀ ਸਾਰੀ ਪਾਰਟੀ ਨੂੰ ਬਹੁਤ ਮੁਬਾਰਕਾਂ ਭਾਜੀ, ਧੰਨਵਾਦ ਆ ਤੁਹਾਡਾ ਭਾਜੀ, ਸਾਰਿਆਂ ਦਾ, ਜੀਆਂ ਦਾ, ਜਿਨ੍ਹਾਂ ਨੇ ਆਪਾਂ ਨੂੰ ਐਪਰੀਸ਼ੀਏਟ ਕੀਤਾ। ਇਸ ਛੱਤ ਤੇ ਵੀ ਦੇਖਦੇ ਰਹੇ ਆਪਾਂ ਵੀ ਗਰੁੱਪਾਂ ਦੇ ਵਿੱਚ ਹੁੰਦੀਆਂ ਸੀ ਵੀਡੀਓ, ਵੀ ਅੱਜ ਕੱਲ ਜਿੱਦਾਂ ਕਿ ਟ੍ਰੈਂਡ ਕਰਤਾ ਪਏ ਵੀ ਵੀਡੀਓ ਪਾਓ ਕਬੂਤਰ ਉੱਡਦੇ ਦੀ, ਬਹਿੰਦੇ ਦੀ ਕਬੂਤਰ ਦੀ ਵੀਡੀਓ ਪਾਓ ਜੀ, ਤੇ ਬਹੁਤ ਸੋਹਣੀ ਗੱਲ ਆ, ਤੇ ਠੀਕ ਹੈ ਜੀ। ਇੱਥੋਂ ਵੀ ਭਾਜੀ ਆਪਣੇ ਹੋਰ ਨਾਮ ਆ ਜਾਣੇ ਸੀ, ਬਾਕੀ ਜਿੱਦਾਂ ਕਿ ਇੱਥੋਂ ਰਾਤ ਵੀ ਬੜੇ ਕਬੂਤਰ ਆਏ ਭਾਜੀ, ਅਗਲੇ ਗੱਲ ਅਗਲੇ ਦਿਨ ਆਉਂਦੇ ਰਹੇ ਕਬੂਤਰ ਗੱਲ ਵੀ ਤੇ ਨਸੀਬਾਂ ਦੀ ਆ ਭਾਜੀ, ਜਿਹਦੇ ਨਸੀਬ ਤੇਜ਼ ਹੈ ਨਾ ਉਹਦਾ ਹੀ ਸਭ ਕੁਝ ਬੰਦਾ ਹੈ ਉਹਦਾ ਹੀ, ਬਿਲਕੁਲ। ਇਹ ਤੇ ਇੱਕ ਦਿਨ ਬਹਿੰਦੇ ਸੀ 8:45 ਤੋਂ ਲੈ ਕੇ 8 ਵੱਜ ਗਏ, ਮੁਨਸਬ ਇੱਥੇ ਸੀ, ਮੈਂ ਵੀ ਇੱਥੇ ਸੀ, ਖੁਦ ਮੈਂ ਵੀ ਘਰੋਂ ਆ ਗਿਆ ਸੀ, ਮੈਂ ਉਸ ਦਿਨ ਪੱਲਾ ਨਹੀਂ ਸੀ ਮਾਰਿਆ, ਠੀਕ ਹੈ ਭਾਜੀ, ਮੈਂ ਵੀ ਆ ਕੇ ਬੈਠ ਗਿਆ ਤੇ ਕਬੂਤਰ ਸਾਜ ਹੀ ਹਨੇਰਾ ਹੋ ਗਿਆ ਸੀ ਤੇ ਪਰ ਬੈਠੇ ਨਹੀਂ ਕਬੂਤਰ, ਇੱਕ ਤੇ ਬਿਲਕੁਲ ਫੱਟੀ ਦੇ ਉੱਤੇ ਹੀ ਕਬੂਤਰ ਫੁੱਲ ਸਰਾ, ਮਾਦੀ ਉੱਚੀ, ਜਿੱਦਾਂ ਕਿ ਅਗਲੇ ਦਿਨ ਵੀਰ ਨੇ 2-3 ਕਬੂਤਰਾਂ ਦੀਆਂ ਫੋਟੋਆਂ ਪਾਈਆਂ। ਹਾਂਜੀ, ਉਸ ਦਿਨ ਫਿਰ ਉਹ ਮਾਦੀ ਗੋਲਡਨ ਆ ਗਈ ਤੇ ਕਬੂਤਰ ਨਹੀਂ ਆਇਆ, ਓਕੇ, ਉਹ ਜਿਹੜਾ ਸਗੋਂ ਬੈਠ ਰਿਹਾ ਸੀ ਉਹ ਨਹੀਂ ਆਇਆ, ਤੇ ਜਿਹੜੀ ਮਾਦੀ ਥੋੜੀ ਉੱਚੀ ਸੀ, 2 ਟਾਵਰ ਸੀ, ਉਹ ਅੱਧਾ ਟਾਵਰ ਹੋਣਾ, ਉਹ ਆਇਆ ਨਹੀਂ, ਤੇ ਮਾਦੀ ਸਗੋਂ ਆ ਗਈ ਅਗਲੇ ਦਿਨ, ਉਹ ਨਹੀਂ ਆਈ ਮਾਦੀ, ਉਹਦੇ ਬਾਰੇ ਇਹਨੇ ਫਤੂਨੇ ਹੁਣ ਉਹ ਵੀਡੀਓ ਬਣਾ ਕੇ ਫੋਟੋ ਬਣਾ ਕੇ ਲਈ ਆ, ਜਿਹੜੀ ਕਿ ਆਪਾਂ ਪਾਈ ਆ ਹੁਣ, ਆ ਲਾਈ ਆ, ਸਾਰੇ ਉਹਦੇ ਤੇ ਗਰੁੱਪਾਂ ਦੇ 2500 ਰੁਪਈਆ ਨੇ ਨਾਮ ਰੱਖਿਆ, ਇਨਾਮ ਰੱਖਿਆ ਵਾ ਜੀ ਵੀਰ ਨੇ ਗਿਫਟ ਵਜੋਂ ਦੇਗਾ ਵੀਰ, ਹਾਂਜੀ ਇਨਾਮ ਵਜੋਂ, ਠੀਕ ਹੈ ਜੀ, ਜਿਹੜਾ ਵੀਰ ਵੀ ਉਹ ਮਾਦੀ ਦੇਗਾ ਤੇ ਉਹਨੂੰ ਇਨਾਮ ਦਿੱਤਾ ਜਾਏਗਾ ਫਤੂ ਵੀਰ ਜੀ ਵੱਲੋਂ, ਤੇ ਜੇ ਕੋਈ ਸਾਡੇ ਚੈਨਲ ਦੇ ਥਰੂ ਉਹ ਵੀਡੀਓ ਵੇਖਦਾ ਸਾਡੇ ਕੋਲ ਫੋਟੋ ਮੰਗਵਾ ਸਕਦਾ ਜਦੋਂ ਮਰਜ਼ੀ, ਠੀਕ ਹੈ ਜੀ, ਤੇ ਆਪਣੇ ਨਾਲ ਰਾਬਤਾ ਕਰ ਸਕਦਾ ਵਾ, ਤੇ ਆਪਾਂ ਨੂੰ ਜ਼ਰੂਰ ਮਾਦੀ ਮੋੜਿਓ, ਵੀਰ ਜੀ ਉਹਨਾਂ ਦਾ ਸ਼ੌਂਕ ਹੈ ਜਿਹੜਾ ਬਹੁਤ ਸੋਹਣਾ ਵਾ ਤੇ ਸੋਹਣਾ ਹੀ ਚੱਲਦਾ ਰਹੇਗਾ ਅੱਗੇ ਵੀ, ਤੇ ਸ਼ੌਂਕ ਕਿਸੇ ਦਾ ਵਾ ਜਿੱਦਾਂ ਕਿ ਬੱਚੇ ਵਾਂਗੂ ਪਾਲੇ ਹੁੰਦੇ ਆ ਜੀ, ਠੀਕ ਹੈ ਜੀ, ਪਰਿੰਦੇ, ਤੇ ਉਹ ਇੱਕ ਹਿਸਾਬ ਦੇ ਬੱਚਾ ਹੀ ਗਿਆ ਵਾ ਪਾ ਦਿਆ, ਤੇ ਜ਼ਰੂਰ ਜੇ ਕਿਤੇ ਲਾਗੇ ਛਾਗੇ ਹੋਵੇ ਤੇ ਜ਼ਰੂਰ ਦਿਓ ਜੀ। ਲਓ ਜੀ, ਅੱਗੇ ਤੁਹਾਨੂੰ ਵਿਖਾਉਂਦੇ ਆਪਾਂ ਕਬੂਤਰ, ਤੇ ਆਓ ਰਾਜੇ ਵੀਰ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੇ ਰਾਜਾ ਵੀਰ ਸਾਹਮਣਾ ਰਿਹਾ ਵਾ ਕਬੂਤਰ ਵੀਰ ਦੇ। ਹਾਂਜੀ ਰਾਜੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਭਾਈ। ਰਾਜੇ ਵੀਰ ਜੀ ਫਿਰ ਸਾਰੀ ਦਿਹਾੜੀ ਇੱਥੇ ਰਹਿੰਦੇ ਰਹੇ ਭਾਜੀ? ਕੋਈ 1.5 ਮਹੀਨਾ 2 ਮਹੀਨੇ ਇੱਥੇ ਰਹੇ, 1.5-2 ਮਹੀਨੇ ਇੱਥੇ ਰਹੇ, ਤੇ ਜਿੱਦਾਂ ਕਿ ਕਬੂਤਰ ਆਪਾਂ ਦੇਖਦੇ ਪਏ ਹਾਂ ਜੀ ਸਾਰੇ, ਇਹ ਸਾਰੇ ਟੈਡੀ ਆ ਭਾਜੀ? ਨਹੀਂ ਟੈਡੀ ਨਹੀਂ, ਵਿੱਚੋਂ ਕਬੂਤਰ ਹੁਣ ਆਪਣੇ ਜੌਂਸਰਾ ਕਬੂਤਰ ਆ, ਇਹ ਜੌਂਸਰਾ ਕੱਲਾ ਕੱਲਾ ਕਬੂਤਰ ਫੜ ਕੇ ਤੇ ਕੱਲਾ ਕੱਲਾ ਵਿਖਾ ਦਾਂਗੇ ਕਿਹੜਾ ਕਿਹੜੀ ਨਸਲ। ਜ਼ਰੂਰ ਜੀ ਜ਼ਰੂਰ, ਆਪਾਂ ਜ਼ਰੂਰ ਵੇਖਦੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ, ਤੇ ਕਬੂਤਰ ਵਿਖਾਉਂਦੇ ਹਾਂ ਤੁਹਾਨੂੰ, ਤੇ ਲਾਡੀ ਵੀਰ ਨਾਲ ਕਰਦੇ ਹਾਂ ਗੱਲਬਾਤ। ਇਹ ਆਪਣਾ ਲਾਡੀ ਵੀਰ। ਹਾਂਜੀ ਲਾਡੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ
ਵੀਰ ਜੀ ਹੁਣੀ ਇਧਰ ਆਪਣਾ ਬੋਵੀ ਵੀਰ ਬੈਠਾ ਵਾ, ਬੋਵੀ ਵੀਰ ਨਾਲ ਵੀ ਆਪਣੀ ਬਹੁਤ ਮੁਲਾਕਾਤ ਹੁੰਦੀ ਰਹਿੰਦੀ ਆ, ਤੇ ਅੱਗੇ ਤੁਹਾਨੂੰ ਆਪਾਂ ਇੱਕ ਹੋਰ ਵੀਡੀਓ ਦੱਸਾਂਗੇ ਛੋਟੀ ਜੀ ਬਣਾ ਕੇ, ਕਿਉਂਕਿ ਅਤੂ ਦਾ ਕੱਪ ਇਰਜੀ ਦੱਸ ਦਈਏ। ਲੋ ਜੀ ਕਰਦੇ ਆ ਬੋਵੀ ਭਾਜੀ ਨਾਲ ਗੱਲਾਂ ਬਾਤਾਂ, ਤੇ ਭਾਜੀ ਦੇ ਕੋਲ ਜਾਂਦੇ ਆ। ਤੇ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਚਾਲ ਬੋਵੀ ਭਾਜੀ? ਆਪਾਂ ਅਸੂ ਦੇ ਵਿੱਚ ਜਿੱਦਾਂ ਕਿ ਸ਼ੀਲਡਾਂ ਡੋਨੇ ਆ, ਤੇ ਹੁਣ ਵੀ ਆਪਾਂ ਸ਼ੀਲਡ ਡਾਵਾਂਗੇ ਅਸੂ ਦੇ ਵਿੱਚ ਭਾਜੀ। ਹਾਂਜੀ ਭਾਜੀ, ਛੇਵਾਂ ਕੱਪ ਉੱਡੂਗਾ, ਛੇਵਾਂ ਕੱਪ ਉੱਡੂਗਾ ਜੀ, ਜਿੱਦਾਂ ਕਿ ਵੀਰ ਨੇ ਦੱਸਿਆ ਤੁਹਾਨੂੰ ਛੇਵਾਂ ਕੱਪ ਉੱਡੂਗਾ। ਤੇ ਭਾਜੀ ਉਹਦੀ ਐਂਟਰੀ ਫੀਸ ਕਿੰਨੀ ਆ ਜੀ? 2500 ਰੁਪਏ ਰੱਖਾਂਗੇ। 2500 ਰੁਪਏ ਐਂਟਰੀ ਫੀਸ ਰੱਖੀ? ਹਾਂਜੀ ਹਾਂਜੀ। ਤੇ ਜਿੱਦਾਂ ਕਿ ਕਿਹੜੀਆਂ ਕਿਹੜੀਆਂ ਛੱਤਾਂ ਆਪਾਂ ਲੈਣੀਆਂ ਵਾ, ਕੋਈ ਦੂਰ ਨੇੜੇ ਦੀ ਕੋਈ ਛੱਤ? ਇਹ ਬੌਂਸ ਹੋਣੀ, ਸੰਨੀ ਦੁੱਲ ਹੋਣੀ ਦੱਸਣੀ। ਆ ਠੀਕ ਹੈ ਜੀ। ਹਾਂਜੀ, ਤੇ ਜਿੱਦਾਂ ਕਿ ਇਹਦੇ ਵਿੱਚ ਜਿਹੜੇ 6 ਕਬੂਤਰ ਡੋਣੇ ਆ ਜੀ ਭਾਜੀ ਆਪਾਂ, ਹਾਂਜੀ 6, ਤੇ ਕੋਈ ਮਲਵਾਈ ਵੀ ਹੋਣਾ ਕਿ ਸਾਰੇ ਦੇਸੀ ਭਾਜੀ? ਸਾਰੇ ਦੇਸੀ ਕਬੂਤਰ। ਸ਼ਹਿਰ ਦਾ ਫਿਰ ਮਾਹੌਲ ਖਰਾਬ ਹੋ ਜਾਣਾ ਜੇ ਅੱਗੇ 2-3 ਜਾਣੇ ਵਿੱਚੋਂ ਗੱਲਾਂ ਕਰਦੇ ਆ। ਚਲੋ ਸਾਨੂੰ, ਚਲੋ ਅਸੀਂ ਬੋਲਦੇ ਨਹੀਂ ਆ, ਪਰ ਸਾਨੂੰ ਪਤਾ ਲੋਕੀ ਗੱਲਾਂ ਕਰਦੇ ਆ ਵੀ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਆ, ਆਪਾਂ ਕਰਦੇ ਨਹੀਂ ਆ, ਅਸੀਂ ਕਹਿੰਦੇ ਦੇਸੀ ਡਾਲ ਲੈਂਦੇ। ਦੇਸੀ ਮਤਲਬ ਜਿੱਦਾਂ ਕਿ ਚਲੋ ਆਪਾਂ ਕਿਸੇ ਦਾ ਨਾਂ ਕੀ ਲੈਣਾ, ਆਪਾਂ 6 ਕਬੂਤਰ ਡੋਣੇ ਆ ਤੇ 6 ਤੇ 6 ਹੀ ਦੇਸੀ ਡੋਣੇ ਆ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਮੈਂ ਤੇ ਪੁੱਟੇ ਹੀ ਕਬੂਤਰ ਇਸੇ ਕਰਕੇ ਵੀ 2 ਮਲਵਾਈ ਪੈ ਜੂਗੇ, ਪਰ ਕਹਿੰਦੇ ਦੇਸੀ ਡੋਣੇ ਆ। ਪਰ ਆਪਾਂ ਚਲੋ ਹੋਰ ਕਿਸੇ ਚੀਲ ਦੇ ਚ ਜਾਂ ਹੋਰ ਕਿਸੇ ਨਾਲ ਸ਼ੌਂਕ ਜ਼ਰੂਰ ਕਰਾਂਗੇ ਯਾਰ ਕੀ। ਆਪਣੇ ਸਾਜੀ ਵੀ ਕਹਿੰਦੇ ਵੀ ਯਾਰ ਕੀ ਸ਼ੌਂਕ ਕਰਾਂਗੇ, ਚਾਹੇ ਆਪਣਾ ਘਰ ਖੂਹ ਹੀ ਆ, ਕੋਈ ਗੱਲ ਨਹੀਂ। ਆਓ ਜੀ ਭਵਾਨ ਜੀ ਨਾਲ ਕਰਦੇ ਆਂ ਗੱਲਾਂ ਬਾਤਾਂ। ਹਾਂਜੀ ਭਵਾਨ ਜੀ, ਜਿੱਦਾਂ ਕਿ ਵੀਰ ਜੀ ਨੇ ਆਪਾਂ ਨੂੰ ਦੱਸਿਆ ਵਾ ਵੀ ਤੁਹਾਡੇ ਵੱਲ ਹੀ ਸਾਰਾ ਇਸ਼ਾਰਾ ਕਰਤਾ ਵਾ ਵੀ ਕਰਤਾ ਧਰਤਾ ਸਭ ਤੁਸੀਂ ਜੀ ਜੀ। ਹਾਂਜੀ ਹਾਂਜੀ ਭਾਜੀ, ਨਹੀਂ ਮੈਂ ਇਹਦੇ ਬਿਨਾਂ ਤੇ, ਵੀਰ ਬਿਨਾਂ ਤੇ ਕੁੱਖ ਵੀ ਨਹੀਂ। ਉਹ ਤੇ ਬਸ ਟੀਮ ਵਰਕ ਹੈ ਨਾ, ਟੀਮ ਵਰਕ ਪਰ ਉਹਨੇ ਸਾਰੀ ਕਮਾਂਡ ਤੁਹਾਨੂੰ ਸੌਂਪਤੀ ਨਾ ਵੀਰ ਨੇ। ਹਾਂਜੀ, ਉਹ ਤੇ ਸਾਰਾ ਕੁਝ ਤੁਹਾਨੂੰ ਪਤਾ, ਫਿਰ ਰਲ ਮਿਲ ਕੇ ਹੁੰਦਾ ਵਾ। ਬਿਲਕੁਲ ਜੀ ਬਿਲਕੁਲ। 5 ਕੱਪ ਡਵਾਤੇ ਅਸੂ ਦੇ 6ਵਾਂ ਕੱਪ ਆ। ਠੀਕ ਹੈ ਜੀ, ਐ ਵੀ ਉਸ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਉੱਡੇਗਾ। ਤੇ ਜਦੋਂ ਆਪਾਂ ਐਂਟਰੀ ਫੀਸ ਲਵਾਂਗੇ ਜਾਂ ਪੋਸਟਰ ਬਣਾਵਾਂਗੇ, ਤੇ ਆਪਾਂ ਜ਼ਰੂਰ ਸਾਂਝਾ ਕਰਾਂਗੇ ਸਾਰੇ ਵੀਰਾਂ ਨਾਲ। ਠੀਕ ਹੈ ਜੀ, ਐਂਟਰੀ ਫੀਸ ਵੀ ਤੇ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਐਂਟਰੀ ਲੈਣੀ ਆ, ਉਹ ਸਲਾਹ ਕਰਕੇ ਆਪਾਂ ਦੱਸਾਂਗੇ ਸਾਰਿਆਂ ਨੂੰ। ਠੀਕ ਹੈ ਜੀ, ਤੇ ਆਓ ਹੁਣ ਤੁਹਾਨੂੰ ਹੋਣੇ ਆ ਗਾੜੀ ਪਰਿੰਦੇ, ਤੇ ਕਰਾਉਂਦੇ ਆ ਪਰਿੰਦਿਆਂ ਦਾ ਸ਼ੌਂਕ, ਤੇ ਰਾਜੇ ਵੀਰ ਨਾਲ ਕਰਦੇ ਆ ਗੱਲਾਂ ਬਾਤਾਂ। ਠੀਕ ਹੈ ਜੀ, ਹਾਂਜੀ ਵੀਰ ਜੀ, ਜਿੱਦਾਂ ਕਿ ਤੁਹਾਨੂੰ ਆਪਾਂ ਹੁਣੇ ਦੱਸਿਆ ਵਾ ਜੀ, ਅਸੂ ਦੇ ਵਿੱਚ ਜਿਹੜੇ ਵੀਰਾਂ ਨੇ ਸ਼ੀਲਡ ਉਡਾਉਣੀ ਆ, ਠੀਕ ਹੈ ਜੀ, ਐਂਟਰੀ ਉਂਟਰੀਆਂ ਦੇਣੀਆਂ ਵਾ, ਉਹ ਵੀ ਤੁਹਾਨੂੰ ਟਾਈਮ ਦੱਸਾਂਗੇ ਸਾਰਾ ਆਪਾਂ। ਠੀਕ ਹੈ ਜੀ, ਡੇਟ ਡੂਟ ਦੱਸਾਂਗੇ ਕਿਹੜੀ ਜਗ੍ਹਾ ਤੇ ਜਾ ਕੇ ਫੜਾਉਣੀਆਂ ਵਾ ਐਂਟਰੀਆਂ, ਜਾਂ ਭਵਾਨ ਜੀ ਉਹਨਾਂ ਨਾਲ ਰਾਬਤਾ ਕਰ ਸਕਦੇ ਨੇ, ਜਾਂ ਆਪਣੇ ਬੋਵੀ ਵੀਰ ਨਾਲ ਰਾਬਤਾ ਕਰ ਸਕਦੇ ਨੇ। ਠੀਕ ਹੈ ਜੀ, ਤੇ ਜਿੱਦਾਂ ਕਿ ਸੁਝਾਅ ਦੇਣਾ ਭਾਜੀ ਦੇ ਸਕਦੇ ਆਪਾਂ ਸਾਰਿਆਂ ਨੂੰ। ਹਾਂਜੀ, ਜਿਹੜੀ ਅਸੂ ਦਾ ਹੁਣ ਕੱਪ ਡਾਵਾਂਗੇ ਨਾ, ਹਾਂਜੀ, ਜੋ ਕੋਈ ਵੀ ਵੀਰ ਸ਼ੌਂਕ ਕਰਨਾ ਚਾਹੇ, ਜਿਸ ਤਰ੍ਹਾਂ ਵੱਡੇ ਕੱਪਾਂ 'ਚ ਛੱਤਾਂ ਪਈਆਂ, ਹਾਂਜੀ, ਜਿੱਥੋਂ ਰੱਖੜੀਆਂ ਪਈਆਂ, ਆਪਾਂ ਉੱਥੋਂ ਤੱਕ ਐਂਟਰੀਆਂ, ਮਤਲਬ ਕੋਈ ਵੀ, ਸਾਰਿਆਂ ਨੂੰ ਭਾਜੀ ਖੁਸ਼ਖਬਰੀ ਇਹ ਆ ਵੀ ਕੋਈ ਵੀ ਵੀਰ ਆ ਕੇ ਐਂਟਰੀ ਕਰਾ ਸਕਦਾ ਜੀ, ਤੇ ਆਪਣੇ ਪਰ ਲੈਦ ਕਰ ਲਓ, ਪਰ ਪਟਾਈ ਕਰ ਲਓ। ਠੀਕ ਹੈ ਜੀ, ਵੀ ਇਸ ਮੈਸੇਜ ਦੇ ਥਰੂ ਸਾਰੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਪਰ ਪਟਾਈ ਕਰ ਲੈਣ ਆਪਣੇ ਵੀਰ, ਤੇ ਆਪਣੇ ਪਰਿੰਦੇ ਸੈੱਟ ਕਰ ਲੈਣ। ਠੀਕ ਹੈ ਜੀ, ਤੇ ਫਿਰ ਐਂਟਰੀਆਂ ਦੇ ਕੇ ਤੇ ਆਪਣੀ ਐਂਟਰੀ ਉਡਵਾ ਸਕਦੇ। ਉਹ ਹੱਦ ਬੋਲਦੇ ਉਹਨਾਂ ਦੇ ਵੀ ਕਿ ਜਿਹੜੀ ਵੱਡੇ ਕੱਪਾਂ 'ਚ ਉੱਡੀ ਆਪਣੇ ਪਰਿਵਾਰ ਵਾਲੀ, ਉਨੀ ਹੱਦ 'ਚ ਆਪਾਂ ਲਿਆ। ਜਿੱਦਾਂ ਕਿ ਭਾਜੀ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਜੀ, ਜਿੰਨੀ ਵੀ ਵੱਡੇ ਕੱਪਾਂ 'ਚ ਉੱਡੀ ਆ, 1-to-1 ਮੁਕਾਬਲੇ ਵੀ ਹੋਏ ਨੇ, ਬਾਕੀ ਦੂਸਰੇ ਵੀ ਜਿੰਨੀਆਂ ਵੀ ਛੱਤਾਂ ਉੱਡੀਆਂ ਨੇ ਉਹਦੇ ਵਿੱਚ, ਜਿੰਨਾ ਵੀ ਏਰੀਆ ਵਾ, ਗੋਗੀ ਉਸਤਾਦ ਜੀ ਤੇ ਆਪਣੇ ਬੱਬੂ ਉਸਤਾਦ ਜੀ, ਠੀਕ ਹੈ, ਚੇਅਰਮੈਨ ਸਾਹਿਬ, ਉਹਨਾਂ ਨੇ ਜਿਹੜੀਆਂ ਸ਼ੀਲਾਂ ਉਡਾਈਆਂ ਨੇ, ਜਿੰਨਾ ਵੀ ਏਰੀਆ ਉੱਡਿਆ ਵਾ ਉਹਦੇ ਵਿੱਚ, ਸਾਰੇ ਦੇ ਵਿੱਚ ਜਿੰਨਿਆਂ ਵੀਰਾਂ ਨੇ ਵੀ ਹਿੱਸਾ ਲਿਆ, ਉਹ ਸਾਰੇ ਵੀਰਾਂ ਨੂੰ ਖੁੱਲ੍ਹਾ ਸੱਦਾ ਵਾ, ਜਿਹੜਾ ਵੀਰ ਮਰਜ਼ੀ ਆ ਕੇ ਆਪਣਾ ਸ਼ੌਂਕ ਕਰ ਸਕਦਾ ਵਾ। ਠੀਕ ਹੈ ਵੀਰ ਜੀ, ਆਪਣੀ ਐਂਟਰੀ ਦੇ ਕੇ ਤੇ ਕੱਪ ਦੇ ਵਿੱਚ ਹਿੱਸਾ ਲੈ ਸਕਦਾ ਵਾ। ਤੇ ਆਓ ਗਾੜੀ ਵਿਖਾਉਂਦੇ ਆ ਤੁਹਾਨੂੰ ਪਰਿੰਦੇ, ਤੇ ਲੈ ਚੱਲਦੇ ਆ ਰਾਜੇ ਵੀਰ ਕੋ, ਤੇ ਨਾਲ ਵਿਖਾਉਂਦੇ ਆ ਪਰਿੰਦੇ ਦੇ, ਨਾਲੇ ਕਰਦੇ ਆ ਗੱਲਾਂ ਬਾਤਾਂ, ਤੇ ਨਾਲ ਦੱਸਦੇ ਆ ਕਿੰਨੀ ਕਿੰਨੀ ਡਾਰ ਆਈ ਆ ਜੀ, ਕਿਹੜੇ ਕਿਹੜੇ ਕਬੂਤਰ ਦੀ, ਤੇ ਫਿਰ ਉੱਪਰ ਝਾਤ ਮਰਾਉਂਦੇ ਆ ਤੁਹਾਨੂੰ ਜਾਲੇ ਦੀ, ਤੇ ਜਿਹੜੀ ਪਾਰਟ 2 ਵੀਡੀਓ ਆਊਗੀ ਉਹ ਵੀਰ ਦੇ ਜੋੜੇ ਵਾਲੇ ਕਬੂਤਰ ਵਿਖਾਏ ਜਾਣਗੇ। ਲਓ ਜੀ ਆਓ ਜੀ, ਰਾਜੇ ਵੀਰ ਜੀ ਦਿਖਾਓ ਪਰਿੰਦੇ ਜੀ। ਲਓ ਵੀਰ ਜੀ, ਰਾਜੇ ਵੀਰ ਨੇ ਜਿੱਦਾਂ ਕਿ ਪਰਿੰਦਾ ਫੜਿਆ ਵਾ ਜੀ, ਇਹ ਖੁਰਾਕਾਂ ਖਰੂਕਾਂ ਲੱਗੀਆਂ ਨੇ ਆਪਣਾ ਟੈਡੀ ਕਬੂਤਰ ਜੀ, ਇਹ ਟੈਡੀ ਕਬੂਤਰ ਜੀ ਵੀਰ ਜੀ, ਹੁਣ ਆਪਣਾ ਉਡਦਾ ਰਿਹਾ ਜੀ, ਹਰ ਬਾਈ 'ਚ ਹਰ ਸ਼ਿਲਡ ਝੁੱਟਿਆ, 1-to-1 ਮੁਕਾਬਲੇ ਸਾਰੇ ਝੁੱਟਿਆ, ਇਹ ਸਾਰੇ ਝੁੱਟਿਆ ਵਾ, ਸਾਰੇ ਸਾਰੇ ਇਹਦੀਆਂ ਮਾੜੀਆਂ, ਜੇ ਰਾਜੇ ਵੀਰੇ ਮੋਹਰਾਂ ਚੈੱਕ ਕਰਾਓ ਜੀ, ਉਹ ਵੈਰੀ ਗੁੱਡ ਵੈਰੀ ਗੁੱਡ ਇਹ ਭਾਈ, 7 ਤੋਂ ਲੈ ਕੇ ਤੇ 4 ਤੱਕ ਕੋਈ ਐਸੀ ਬਾਈ ਨਹੀਂ, ਕੋਈ ਐਸੀ ਸ਼ਿਲਡਿੰਗ ਚਿੱਤ ਨਹੀਂ ਹੁੰਦਾ। ਓਕੇ, ਇਹ ਸਾਰੀਆਂ ਸ਼ੀਲਾਂ ਦੇ ਵਿੱਚ ਉੱਡਿਆ ਜੀ, ਇਹਦੀ 7 ਤਰੀਕ ਨੂੰ ਪਰਵਾਜ ਗਈ ਸੀ, 3:25 ਤੇ, 7 ਤਰੀਕ ਨੂੰ, 7 ਤਰੀਕ ਨੂੰ
14 बैठा जी 5:09 ठीक है जी। फिर 18 तरीक नूं कोई कबूतर तो वीर जी जिदा कि वीर जी हुणी दस्सदे पे तुहानूं ठीक है जी एक किन्ने बजे बैठा भाजी ये चार तो पार ही बैठा है जिदा तुसीं दस्सदे पे जी साजी को भाई जी 2 बजे दे करीब बैठा है बाकी सारियां दी चार तो पार ठीक है जी पार दी स्टैडी कबूतर जी स्टैडी कबूतर जी ठीक है जी वीर जी कबूतर दा 7 तरीक तो उड़दा रहे 4 तरीक तक ते राजे वीर जी ए जिहड़े परिंदे अपने को आ ਜਿਹੜੇ ਪਰਿੰਦੇ ਆਪਣੇ ਘਰ ਦੇ ਆ ਜਾਂ ਪਰਚੇਜ਼ ਕੀਤੇ ਨੇ ਜਾਂ ਬੱਚੇ ਹੀ ਉਡਾ ਰਹੇ ਆਪਾਂ ਘਰ ਦੇ ਜੀ ਘਰ ਦੇ ਬੱਚੇ ਉਡਾ ਰਹੇ ਕਈ ਕਿਤੇ ਪਰਚੇਜ਼ ਕੀਤੇ ਸੀ ਓਕੇ ਤੇ ਉਸਤਾਦ ਜੀ ਹੁਣਾਂ ਵੱਲੋਂ ਉਸਤਾਦ ਜੀ ਹੁਣਾਂ ਵੱਲੋਂ ਆਏ ਆਪਾਂ ਨੂੰ ਜੁੜੇ ਜੁੜੇ ਉਹਨਾਂ ਦੇ ਬੱਚੇ ਹਾਂਜੀ ਵੀਰ ਜੀ ਦੱਸਿਓ ਜੀ ਇਹ ਟੈਡੀ ਕਬੂਤਰ ਵੀ ਆਪਣੇ ਘਰ ਨਹੀਂ ਘਰ ਦੀ ਬਰੀਡ ਆ ਮਤਲਬ ਇਹ ਇਹਦੇ ਵਾਲ ਕਿਉਂ ਲੱਥ ਗਏ ਭਾਜੀ ਅੱਗਿਓ ਇਹ ਉਸਤਾਦ ਜੀ ਅਸੂ ਦੇ ਵਿੱਚ ਵੀ ਡਾਇਆ ਸੀ ਅੱਛਾ ਜੀ ਇਹ ਅਸੂ ਦੇ 5:01 ਤੇ ਬੈਠਾ ਸੀ ਤੇ ਬੱਚਾ ਸੀ ਉਸ ਟਾਈਮ ਆ ਠੀਕ ਹੈ ਜੀ ਉਸ ਟਾਈਮ ਇਹਨੂੰ ਬਹਿਰਾ ਪੈ ਗਿਆ ਤੇ ਉਸ ਟਾਈਮ ਦਾ ਇਹਦੀ ਪੋਰਟ ਸਾਰੀ ਓਕੇ ਆ ਚੈੱਕ ਕਰ ਸਕਦੇ ਹੋ ਵੀਰ ਜੀ ਤੁਸੀਂ ਇਹ ਫਿਰ ਪੋਰਟ ਤੇ ਵੱਜੇ ਜੇ ਨੋਂਦਰਾ ਹਾਂਜੀ ਠੀਕ ਹੈ ਜੀ ਅਸੂ ਚ ਵੀ ਬਹੁਤ ਇਹਦੀ ਪਰਵਾਜ਼ ਸੀ ਬੱਚੇ ਅਸੂ ਚ ਤੇ ਪਰਵਾਜ਼ ਉਹ ਆਟੋਮੈਟਿਕ ਹੀ ਭਾਜੀ ਵੱਧ ਜਾਣੀ ਬਹੁਤ ਜ਼ਿਆਦੀ ਵੱਧ ਜਾਣੀ ਹੈ ਜੀ ਅੱਜ ਕੇ ਕੁਝ ਮਿੰਟ ਤੇ ਬੈਠਾ ਤੇ ਪਰ ਸਾਰਾ ਇੱਥੋਂ ਪਟਾ ਸੀ ਫਿਰ ਅਸੀਂ ਰੋਕ ਲਿਆ ਸੀ ਫਿਰ ਤੁਸੀਂ ਇਹਨੂੰ ਟ੍ਰੀਟਮੈਂਟ ਕਰਕੇ ਤੇ ਡਾਇਆ ਠੀਕ ਹੈ ਜਿੱਦਾਂ ਤੁਹਾਨੂੰ ਰਾਜੇ ਵੀਰ ਜੀ ਨੇ ਦੱਸਿਆ ਵਾ ਜੀ ਬਹੁਤ ਬਹੁਤ ਸੋਹਣੇ ਪਰਿੰਦੇ ਨੇ ਵੀਰ ਜੀ ਹੁਣਾਂ ਦੇ ਸਾਡੀ ਆ ਟੈਡੀ ਕਬੂਤਰ ਦਾ ਸ਼ੌਂਕ ਲਓ ਜੀ ਕਰੋ ਜੀ ਸ਼ੌਂਕ ਗਾੜੀ ਫੇਰ ਕਬੂਤਰ ਦਾ ਆ ਵੀ ਟੈਡੀ ਕਬੂਤਰ ਇਹ ਵੀ ਟੈਡੀ ਕਬੂਤਰ ਇਹ ਵੀ ਘਰ ਦਾ ਹੀ ਭਾਜੀ ਹਾਂਜੀ ਹਾਂਜੀ ਇਹ ਘਰ ਦੀ ਬਰੀਡ ਹੈ ਇਹ ਸਾਰੇ ਮਤਲਬ ਜਿੰਨੇ ਵਿਖਾ ਰਹੇ ਆਪਾਂ ਘਰ ਦੀ ਬਰੀਡ ਹੀ ਵਿਖਾ ਰਹੇ ਇੱਕ ਦੋ ਕਬੂਤਰ ਹੀ ਹੋਣਗੇ ਜਿਹੜੇ ਬਾਹਰ ਦੇ ਹੋਣਗੇ ਬਾਕੀ ਘਰ ਦੇ ਬੱਚੇ ਆ ਠੀਕ ਹੈ ਜੀ ਆ ਵੀ ਟੈਡੀ ਕਬੂਤਰ ਇਹ ਵੀ ਟੈਡੀ ਜੇ ਪਰ ਪਲਾ ਚੈੱਕ ਕਰ ਸਕਦੇ ਜੇ ਤੁਸੀਂ ਮੋਹਰਾ ਠੀਕ ਹੈ ਜੀ ਮੋਹਰਾ ਚੈੱਕ ਕਰ ਸਕਦੇ ਜੇ ਤੁਸੀਂ ਇਹ ਸਤਾ ਜੀ 6:28 ਤੇ ਬੈਠਾ ਮੋਹਰਾ ਚੈੱਕ ਕਰਾਇਓ ਕਰੀ ਦੁਬਾਰਾ ਥੋੜਾ ਜਿਹਾ ਨਾ ਰੱਖਿਆ ਕਰੋ ਮੋਹਰ ਤੇ ਨਾ ਆ ਠੀਕ ਹੈ ਜੀ ਆ ਮੋਹਰਾ ਲੱਗੀਆਂ ਜੀ ਇਹਦੀ ਵੀ ਬਹੁਤ ਸੋਹਣੀ ਪ੍ਰਵਾਜ ਆਈ ਜੇ ਠੀਕ ਹੈ ਜੀ ਇਹ ਕਿੰਨੀਆਂ ਬਾਜ਼ੀਆਂ ਜੁੜਿਆ ਭਾਜੀ ਇਹ ਸਤਾ ਜੀ 2-3 ਬਾਜ਼ੀਆਂ ਜੁੜਿਆ 3 ਬਾਜ਼ੀਆਂ ਜੁੜਿਆ 6:28 ਤੇ ਬੈਠਾ ਜੀ ਇਹ ਕਬੂਤਰ ਆ ਠੀਕ ਹੈ ਜੀ ਫਿਰ 3:39 ਤੇ ਬੈਠਾ ਜੀ ਆ ਠੀਕ ਹੈ ਵੀਰ ਜੀ 1:22 ਚ ਵੀ 3 ਵਜੇ ਦੇ ਕਰੀਬ ਹੀ ਬੈਠਾ 3 ਵਜੇ ਦੇ ਕਰੀਬ ਚਲੋ ਜਿੱਦਾਂ ਕਿ ਹੁਣ ਸਮਝ ਲਓ ਇਹਦੀ ਵੀ 3 ਤੋਂ ਪਾਰ ਹੀ ਡਾਰ ਜਾਂਦੀ ਰਹੀ ਟੈਡੀ ਕਬੂਤਰ ਵੀ ਘਰ ਦਾ ਬੱਚਾ ਮਤਲਬ ਰਾਜੇ ਵੀਰ ਤੁਸੀਂ ਇੱਥੇ ਬਹਿ ਕੇ ਪੂਰਾ ਫੁੱਲ ਨਜ਼ਾਰਾ ਲਿਆ ਵਾ ਡਾਰਾਂ ਦਾ ਜੀ 2 ਮਹੀਨੇ ਆਪਾਂ ਇੱਥੇ ਹੀ ਸਮਝ ਅੱਛਾ 2 ਮਹੀਨੇ ਇੱਥੇ ਹੀ ਰਾਤ ਵੀ ਇੱਥੇ ਹੀ ਬਣ ਅੱਛਾ ਰਾਤ ਦਿਨ ਭਰਾ ਕੋਈ ਭਰਾਣਾ ਫੁੱਲ ਸਪੋਰਟ ਕੀਤੀ ਆ ਜੀ ਮੈਂ 21 ਚ ਵੀ ਦੇ ਨਾਲ ਹੀ ਰਾਤ ਦੇ ਨਿੱਕੇ ਅੱਛਾ 21 ਚ ਵੀ ਨਾਮ ਆਏ ਇੱਥੇ 21 ਚ ਵੀ ਨਾਮ ਹਾਂਜੀ ਆਇਆ ਓਕੇ ਠੀਕ ਹੈ ਜੀ 21 ਚ ਵੀ ਇੱਥੇ ਸੋਨੇ ਰਹੇ ਆ ਠੀਕ ਹੈ ਹਾਂਜੀ ਵੀਰ ਦੇ ਨਾਲ ਹੀ ਰਹੇ ਜੀ ਹਾਂਜੀ ਨਾਲ ਹੀ ਨਾਲ ਸ਼ੁਰੂ ਤੋਂ ਨਾਲ ਹੀ ਸਾਰਿਆਂ ਨੂੰ ਪਤਾ ਬਿਲਕੁਲ ਜੀ ਬਿਲਕੁਲ ਬਹੁਤ ਵੱਡਾ ਸੰਯੋਗ ਆ ਤੁਹਾਡਾ ਜੀ ਟੈਡੀ ਕਬੂਤਰ ਹਾਂਜੀ ਅੱਗੇ ਕਰਾਓ ਜੀ ਭਾਜੀ ਅਗਲੇ ਦਾ ਸ਼ੌਂਕ ਦੋ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾ ਚੁੱਕੇ ਆ ਜੀ ਠੀਕ ਹੈ ਜੀ ਅੱਗੇ ਤੁਹਾਨੂੰ ਕਰਾਉਂਦੇ ਨੇ ਰਾਜੇ ਵੀਰ ਜੀ ਹੁਣੀ ਫੇਰ ਸ਼ੌਂਕ ਘਰ ਦਾ ਬੱਚਾ ਹੈ ਉੱਤੇ ਆਪਾਂ ਕੋ ਜੋੜਾ ਪਿਆ ਜੌਂਸਰਾ ਅੱਛਾ ਜੌਂਸਰੇ ਦਾ ਹਾਂਜੀ ਜੋ ਕੁਸਰੇ ਆ ਉਹਨਾਂ ਦਾ ਬੱਚਾ ਹੀ ਕਾ ਇਹਨੇ ਮੋਹਰਾ ਚੈੱਕ ਕਰ ਮੋਹਰਾ ਚੈੱਕ ਕਰ ਸਕਦੇ ਹੋ ਠੀਕ ਹੈ ਜੀ ਬਹੁਤ ਬਾਜ਼ੀਆਂ ਜੀ ਇਹ ਵੀ ਬਹੁਤ ਬਾਜ਼ੀਆਂ ਜੁੜਿਆ ਜੀ ਵੀਰ ਜੀ ਹੁਣੀ ਕਹਿੰਦੇ ਉਪਕਾਰ ਉਸਤਾਦ ਜੀ ਫਲਾਈਂਗ ਕਬੂਤਰ ਅੱਜ ਵੱਡੀ ਸ਼ੀਲਡ ਚ ਵੀ ਉੱਡਿਆ ਜੇ 3 ਦਿਨ ਵਾਲੀ ਚ ਠੀਕ ਹੈ ਜੀ ਬਹੁਤ ਮੋਹਰਾ ਖਾਧੀਆਂ ਜੀ ਇਸਨੇ ਇਹਦੀ ਪ੍ਰਵਾਜ਼ ਵੀ ਬਹੁਤ ਰਹੀ ਸੀ ਅੱਛਾ ਇਹਦੀ ਪ੍ਰਵਾਜ਼ ਜਦੋਂ ਚਾਲੂ ਹੋਇਆ ਨਾ ਸਮਝ ਲਓ ਕਿ ਇਹਦੀ ਕੋਈ 2-2-9-4-50 ਸਮਝ ਲਓ ਕਿ 2-11 ਚੌਂਕ ਬਾਈਆਂ ਹੀ ਮਤਲਬ 2 ਤੋਂ 4 ਦੇ ਵਿੱਚ ਵਿੱਚ ਹੀ ਬੈਂਦਾ ਰਿਹਾ 4-50 ਤੇ ਬੈਠਾ ਜੀ ਜਦੋਂ 4-50 ਤੇ ਬੈਠਾ ਹਾਂਜੀ 4-50 4 ਤੋਂ ਪਲੱਸ ਵੀ ਬੈਠਾ ਜੀ ਜਿੱਦਾਂ ਕਿ ਵੀਰ ਜੀ ਨੇ ਦੱਸਿਆ ਵਾ ਜੀ ਇਹ ਆਪਾਂ ਨੂੰ ਮੇਰੇ ਹਿਸਾਬ ਤਕਰੀਬ 30 ਤਰੀਕ ਨੂੰ 4:50 ਤੇ ਬੈਠਾ ਜੀ ਆ ਠੀਕ ਹੈ ਜੀ ਤੇ 28 ਤਰੀਕ ਨੂੰ 2:11 ਤੇ ਬੈਠਾ ਜੀ ਓਕੇ ਤੇ ਬਾਕੀ ਜੋ ਐਂਡਲਾ ਤੀਜਾ ਦਿਨ ਹੀ ਉਹ ਦਿਨ ਤੁਹਾਨੂੰ ਪਤਾ ਬੱਦਲ ਹੋ ਗਏ ਉਧਰ ਵੀ 2-3 ਦੇ ਕਰੀਬ ਬੈਠਾ ਜਾ 2 ਦੇ ਕਰੀਬ ਬੈਠਾ 6:28 ਤੇ ਉਹ ਬੈਠਾ ਹੈ ਓਕੇ ਠੀਕ ਹੈ ਜੀ ਜੋ ਉਸੇ ਘਰ ਦਾ ਹੀ ਬੱਚਾ ਹੈ ਉਹ ਮਤਲਬ ਕਈ ਪਰਿੰਦੇ ਸਿਆਣੇ ਹੁੰਦੇ ਨਾ ਬੱਦਲ ਦੇਖ ਕੇ ਉਹ ਘਰ ਨੂੰ ਤੁਰੇ ਜਾਂਦੇ ਵੀ ਘਰ ਚਲੀਏ ਬਾਹਰ ਨਾ ਰਹਿ ਜੀ ਬਹੁਤ ਸੋਹਣੇ ਸੋਹਣੇ ਪਰਿੰਦੇ ਨੇ ਵੀਰ ਜੀ ਹੁਣਾਂ ਕੋ ਤੇ ਵੇਖੋ ਸੈਟਅਪ ਵੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਵੀਰ ਜੀ ਉਹਨਾਂ ਨੇ ਇਹ ਸਾਂਭ ਸੰਭਾਲ ਕਰਨ ਵਾਸਤੇ ਭਾਜੀ ਜਦੋਂ ਜਿਆਦਾ ਗਰਮੀ ਹੁੰਦੀ ਨਾ ਆਪਾਂ ਇੱਥੇ 4 ਜਾਣੇ ਨੇ ਸਾਜੀ ਆ ਠੀਕ ਹੈ ਜੀ ਮੁੰਡੇ ਛੋਟਿਆਂ ਨੇ ਜਾਣਾ ਪਰ ਕਬੂਤਰ ਲੈ ਕੇ ਲੈ ਆਉਣਾ ਫੱਤੂ ਨੇ ਤੇ ਮੈਂ ਅੰਦਰ ਸਮਝ ਲਓ ਕਿ ਹਾਂਜੀ ਸਾਹਮਣਾ ਭਾਵ ਤਿਆਰੀ ਆਈ ਹੁੰਦੀ ਨਾ ਆ ਠੀਕ ਹੈ ਜੇ ਤਰ ਕੋਈ ਮਤਲਬ ਕਿ ਜੋ ਇਹਨਾਂ ਨੂੰ ਦੇਣਾ ਭਾਣ ਫੋਨ ਤੇ ਆਪਾਂ ਪੁੱਛੀ ਜਾਣਾ ਭਾਜੀ ਕਿ ਪਾ ਕੀ ਦੇਣਾ ਇਹਨਾਂ ਨੂੰ ਅੱਛਾ ਵੱਡੇ ਭਾਜੀ ਭਾਣ ਕਹਣਾ ਇਹਨੂੰ ਆ ਦੋ ਇਹਨਾਂ ਨੂੰ ਆ ਦੋ ਆ ਠੀਕ ਹੈ ਜੀ ਕਿਉਂਕਿ ਜਦੋਂ ਕਬੂਤਰ ਰਹਿ ਰਹੀ ਹੋਗੇ ਨਾ ਇਹ ਸ਼ਾਮੀ ਕੋਠੇ ਜਾਣੀ ਹੈ ਅੱਛਾ ਮਤਲਬ ਇਹ ਪੂਰੀ ਤਿਆਰੀ ਕਰਕੇ ਫੇਰ ਉੱਪਰ ਲੈ ਕੇ ਜਾਣੇ ਫੋਟਾ ਪਾਟਾ ਚੱਲ ਗਿਆ ਵੀ ਬਿਲਕੁਲ ਵੀ ਜਿੱਦਾਂ ਖੁੱਲੀ ਡਰਾਕ ਮੰਗਣ ਦਿਆ ਖੁੱਲਾ ਡੁੱਲਾ ਪਿੰਜਰਾ ਵਾ ਮਾੜਾ ਮੋਟਾ ਫਿਰ ਵੀ ਸਕਦੇ ਨੇ ਪਰਿੰਦੇ ਇੱਧਰ ਉੱਧਰ ਠੀਕ ਹੈ ਜੀ ਅੱਛਾ ਕਮਰੇ 'ਚ ਵੀ ਛੱਡ ਲੈਂਦੇ ਕਬੂਤਰ ਨਾਗ ਵੀ ਠੋਠ ਚਲਾਵੇ ਆ ਠੀਕ ਹੈ ਜੀ ਆਪਣੀ ਵੱਡੀ ਮਾਦੀ ਜੀ ਇਹ ਵੱਡੀ ਮਾਦੀ ਹੈ ਮਾਦੀ ਹੈ ਇਹਨੇ ਵੀ ਵਾਵਾ ਮੋਰਾ ਖਾਦੀਆਂ ਭਾਜੀ ਇਹਨੇ ਸਾਜੀ ਦੀਆਂ ਡਾਰਾਂ ਬਹੁਤ ਰਹੀਆਂ ਆਪਣੇ ਕੋਲ ਅੱਛਾ ਇਹਦੀਆਂ ਡਾਰਾਂ ਦੋ ਵਾਰੀ ਰਾਤ ਰਹਿ ਗਈ ਅੱਖਾਂ ਦੇ ਸਾਹਮਣੇ ਅੱਛਾ ਇਹ ਦੋ ਵਾਰੀ ਰਾਤ ਰਹਿ ਕੇ ਜਿਹੜੀ ਆਈ ਹੈ ਆ ਦੋ ਵਾਰੀ ਇਹ ਤੁਹਾਨੂੰ ਵਿਖਾਈ ਵੀ ਵੀਰਵਾਰ ਵੀ ਇਸ ਟਾਈਮ ਇਹ ਵੀਡੀਓ ਪਾਈ ਐਤਵਾਰ ਰਾਤ ਰਹਿ ਗਈ ਆ ਠੀਕ ਹੈ ਜੀ ਬਾਈ ਦੇ ਵਿੱਚ ਫਿਰ ਵੀਰਵਾਰ ਵਾਪਸ ਓਕੇ ਇਹ ਵੀ ਇਦਾਂ ਹੀ ਬੈਠਦੀ ਬੈਠਦੀ ਰਾਤ ਰਹਿ ਗਈ ਉਦੋਂ ਵੀ ਸਾਡਾ ਨਾਮ ਆਇਆ ਨਾ ਜੇ ਬੈਠੀਆਂ ਆ ਠੀਕ ਹੈ ਜੀ ਇਹ ਵੱਡੀ ਵੱਡੀ ਮਾਦੀ
ਤੇ ਸ਼ੌਂਕ ਕਰਾ ਰਹੇ ਨੇ ਪਲ ਪੱਲੇ ਦਾ ਸ਼ੌਂਕ ਕਰਾਓ ਕਰਦੇ ਪਏ ਨੇ ਭਾਜੀ ਹੁਣੀ ਠੀਕ ਹੈ ਜੀ ਐ ਵਾਈਬ੍ਰੇਟ ਹੋ ਰਹੀ ਜੀ ਐ ਬੰਦ ਟੇਲ ਜੇ ਦੀ ਐ ਖਰਾਕਾਂ ਲੱਗ ਲੱਗ ਕੇ ਗੰਦੇ ਹੋਏ ਨੇ ਪਰਿੰਦੇ ਠੀਕ ਹੈ ਜੀ ਹੱਥ 'ਚ ਫੜ ਫੜ ਕੇ 7 ਤਰੀਕ ਨੂੰ ਸਾਜੀ ਆਪਾਂ ਉੱਡਣੇ ਚਾਲੂ ਹੋਏ ਨਾ ਹਾਂਜੀ ਆਪਾਂ 20 ਤਰੀਕ ਤੋਂ ਕਬੂਤਰ ਡਾਉਣੇ ਚਾਲੂ ਕੀਤੇ ਉਸ ਤੋਂ ਠੀਕ ਹੈ ਜੀ 2 ਮਹੀਨੇ ਪੂਰੇ ਕਬੂਤਰ ਫੈਂਟੇ ਜੀ ਫੈਂਟੇ ਕਿਉਂਕਿ ਭਾ ਉਹਨਾਂ ਦੀ ਆਤੇ ਹੀ ਨਹੀਂ ਕਿ ਜੱਕਦਾ ਮੁੰਡਾ ਤੇ ਜੱਕਦਾ ਬਾਈ 'ਚ ਪਾਤਾ ਜਿੰਨਾ ਤੱਕ ਕਬੂਤਰ ਰੈਡੀ ਨਾ ਪੂਰਾ ਹੁੰਦਾ ਕਿ ਮੈਂ ਹਾਗਾ ਪੂਰਾ ਚੰਡ ਕੇ ਡੋਣਾ ਚੰਡ ਕੇ ਉਹਨਾਂ ਤੱਕ ਨਹੀਂ ਆਪਾਂ ਨੂੰ ਮੈਦਾਨ 'ਚ ਨਤਰ ਨਿਤਰੂਗਾ ਪੂਰੇ ਜਦੋਂ ਜਿਸਮ ਬਣ ਗਏ ਪਤਾ ਲੱਗ ਗਿਆ ਆਪਾਂ ਨੂੰ ਕਿ ਹਾਂਜੀ ਹੁਣ ਸੈਰ ਤੇ ਆ ਜੀ ਜਿੱਥੇ ਮਰਦੀ ਜੀ ਬਿਲਕੁਲ ਬਿਲਕੁਲ ਭਾਜੀ ਆ ਮੋਰਾ ਹੀ ਵੱਡੀ ਮਾਦੀ ਦੀਆਂ ਆ ਹੈ ਵੱਡੀ ਮਾਦੀ ਜੀ ਆ ਲਓ ਜੀ ਕਰੋ ਅੱਖ ਦਾ ਸ਼ੌਂਕ ਜੀ ਵੱਡੀ ਮਾਦੀ ਨਾ ਜੇ ਇਹਦਾ ਠੀਕ ਹੈ ਜੀ ਵੱਡੀ ਮਾਦੀ ਕਹਿ ਲੈ ਇਹਨੂੰ ਸ਼ੁਰੂ ਤੋਂ ਵੱਡੀ ਮਾਦੀ ਗਿਆ ਜੀ ਇਹਦੀ ਦਰਵਾਜ਼ਾ ਇਹ ਬਹੁਤ ਸੀ ਇਹ 3 ਵਜੇ ਦੇ ਕਰੀਬ ਹੀ ਬੈਠੀ ਜਾ ਕੇ ਦੋ ਤਿੰਨ ਰਹੀ ਇੱਕ ਦੋ ਕਤਾਲੀਆਂ ਦੇ ਬੈਠੀ ਇੱਕ ਬਾਈ ਚ ਇੱਕ ਦਿਨ ਓਕੇ ਇੱਕ ਦਿਨ ਇਦਾਂ ਹੁਣ ਸਾਹਮਣੇ ਰਾਤ ਰਹਿ ਗਈ ਬਿੰਦੀ ਬਿੰਦੀ ਦੋ ਵਾਰੀ ਰਾਤ ਰਹਿ ਗਈ ਦੋ ਵਾਰੀ ਰਾਤ ਰਹਿ ਗਈ ਜਿੱਦਾਂ ਕਿ ਅਗਲੇ ਦਿਨ ਆਪਾਂ ਦੇਖਿਆ ਸੀ ਛੋਟੀਆਂ ਛੋਟੀਆਂ ਵੀਡੀਓ ਪਾਈਆਂ ਵੀਰ ਜੀ ਹੁਣਾਂ ਨੇ ਇਹ ਮਾਦੀ ਦੋ ਵਾਰੀ ਵਾਪਸ ਆਈ ਹੈ ਆ ਠੀਕ ਹੈ ਜੀ ਇੱਕ ਬੱਚਾ ਵਿਖਾਓ ਭਾਜੀ ਇੱਕ ਜਿਹੜਾ ਬੱਚਾ ਹੀ ਫੜ ਲਿਆ ਤੁਸੀਂ ਮੇਰੇ ਮਨ ਦੀ ਗੱਲ ਹੀ ਪੜਦੀ ਤੁਸੀਂ ਲਓ ਜੀ ਇਹ ਬੱਚੇ ਨੇ ਵੀ ਮੋਰਾ ਖਾ ਲਿਆ ਜੀ 4 ਤਰੀਕ ਨੂੰ ਉੱਡਿਆ ਜੀ ਇਹ 4 ਤਰੀਕ ਨੂੰ ਉੱਡਿਆ ਜੀ ਇਹ ਕਿੰਨੀ ਕਲੀ ਦਾ ਬੱਚਾ ਭਾਜੀ ਇਹ ਆ ਜੀ 2 ਕਲੀ ਦੇ ਕਰੀਬ ਆ ਗਿਆ 2 ਕਲੀ ਦੇ ਕਰੀਬ ਆ 2 ਕਲੀ ਦੇ ਆ ਠੀਕ ਹੈ ਜੀ ਆ ਜੀ ਦਾ ਸ਼ੌਂਕ ਲਓ ਜੀ ਇਹਦਾ ਕਰੋ ਸ਼ੌਂਕ ਜੀ ਇਹ ਵੀ ਘਰ ਦੀ ਬਰੀਡ ਹੀ ਹੈ ਵੀਰ ਘਰ ਦਾ ਬੱਚਾ ਵੀਰ ਜੀ ਘਰ ਦਾ ਠੀਕ ਹੈ ਜੀ ਸਾਰੇ ਵੀਰ ਜੀ ਹੁਣਾਂ ਨੇ ਜਿਆਦਾ ਘਰ ਦੇ ਹੀ ਡਾਏ ਨੇ ਪਰ ਪੱਲੇ ਦਾ ਕਰੋ ਸ਼ੌਂਕ ਕਾਲ ਪੱਲਾ ਕਾਲ ਪੁਛਾ ਐ ਬੰਦ ਟੇਲ ਜੇ ਠੀਕ ਹੈ ਜੀ ਦੇਖ ਲਓ ਕਬੂਤਰ ਵੀਰ ਜੀ ਆਪਾਂ ਸਾਰੇ ਇਦਾਂ ਹੀ ਹੋਣਗੇ ਪੂਰੇ ਬੰਦ ਟੇਲਾਂ ਦੇ ਨੇ ਪਰਿੰਦੇ ਇਹ ਬੱਚਾ ਆਪਣਾ ਬੈਠਾ ਜੇ 3:48 ਮਿੰਟ ਤੇ 4 ਤਰੀਕ ਨੂੰ 3:48 ਮਿੰਟ ਤੇ ਇਹ ਹਿੱਟ ਇਹ ਬੱਚਾ ਲੈ ਕੇ ਗਿਆ ਇਹ ਬੱਚਾ ਇਹ ਹਿੱਟ ਦਾ ਨਾਮ ਲੈ ਕੇ ਗਿਆ ਬੱਚੇ ਦਾ ਨਾਮ ਇਹਨੇ ਹਾਸਲ ਕੀਤਾ ਜੀ ਇਹ ਬੱਚੇ ਦਾ ਨਾਮ ਇਸ ਨੇ ਹਾਸਲ ਕੀਤਾ ਜੀ ਤੇ ਇਹ ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਹਾਂ ਜੀ ਅੱਜ ਬਹੁਤ ਵਧੀਆ ਬੱਚਾ ਜੀ ਬਹੁਤ ਸੋਹਣਾ ਜੀ ਇਹ ਦਿਨ ਬਹਾਦਰ ਬੱਚਾ ਰਿਹਾ ਇਹ ਬਹਾਦਰ ਬੱਚਾ ਇਹ ਬਹਾਦਰ ਬੱਚਾ ਨਾ ਹੀ ਰੱਖਦਾ ਫਿਰ ਤੁਸੀਂ ਇਹਦਾ ਬਹਾਦਰੀ ਬਾਈ ਗਾਂ ਵੀ ਬਹਾਦਰੀ ਹੋਏਗਾ ਗਾਂ ਵੀ ਬਹਾਦਰੀ ਹੋਏਗਾ ਸਹੀ ਗੱਲ ਆ ਮਹਾਰਾਜ ਕਿਰਪਾ ਕਰੇ ਜੀ ਰੰਗ ਤੁਸੀਂ ਜੈਲੋ ਲਾਏ ਹੋਏ ਆ ਬਾਕੀ ਇਹ ਵੀ ਜੈਲੋ ਰੰਗ ਕੋਈ ਕੋਈ ਲਾਉਂਦਾ ਬਾਕੀ ਤੁਸੀਂ ਜੈਲੋ ਲਾਏ ਆਪਣਾ ਨਾ ਸ਼ੁਰੂ ਤੋਂ ਕਾਲੇ ਪੱਲਿਆਂ ਦਾ ਕਬੂਤਰ ਇਹਦਾ ਨਾਮ ਇਹਦਾ ਨਾਮ ਹੈਗਾ ਕਾਲੇ ਪੱਲਿਆਂ ਵਾਲਾ ਕਾਲੇ ਪੱਲਿਆਂ ਵਾਲਾ ਆ ਗਿਆ ਆ ਜੀ ਟੇਲ ਚੈੱਕ ਕਰ ਸਕਦੇ ਹੋ 28 ਟੇਲ ਜੇ ਜੀ ਕਬੂਤਰ ਸਾਰੇ ਆਪਾਂ ਨੂੰ ਪਰਫੈਕਟ ਹੋਣਗੇ ਬਣੇ ਜਿਸਮ ਦੇ ਵੇਖ ਲਓ ਜਿੱਦਾਂ ਕਿ ਕੋਈ ਅੰਗੂਠਾ ਨਹੀਂ ਰੱਖਿਆ ਵੀਰ ਨੇ ਕੋਈ ਕੁਛ ਨਹੀਂ ਆ ਦੇਖ ਲਓ ਕਿੱਦਾਂ ਪੂਰੇ ਪਰ ਖੋਲ ਕੇ ਦਿਖਾ ਰਿਹਾ ਜੇ ਵੀਰ ਠੀਕ ਹੈ ਜੀ ਆਪਾਂ ਭਾਣੇ ਤੁਹਾਨੂੰ ਦੱਸਿਆ ਕਿ ਕਬੂਤਰ ਆਪਾਂ 93 ਸਾਈਜ਼ ਦਾ ਰੱਖਣਾ ਵਧੀਆ ਇਹਦੀਆਂ ਵੀ ਪ੍ਰਵਾਜਾਂ ਬਹੁਤ ਰਹੀਆਂ ਇਹਦੀਆਂ ਵੀ ਪ੍ਰਵਾਜਾਂ ਬਹੁਤ ਰਹੀਆਂ 4 ਤਰੀਕ ਨੂੰ ਸਭ ਤੋਂ ਲਾਸਟ ਇਹੋ ਬੈਠਾ 4:07 ਮਿੰਟ ਤੇ 4 ਤਰੀਕ ਨੂੰ ਹਾਂਜੀ ਬੱਚੇ ਤੋਂ ਬਾਅਦ ਇਹ ਬੈਠਾ ਸਾਰਿਆਂ ਤੋਂ ਲਾਸਟ ਬੱਚੇ ਤੋਂ ਬਾਅਦ 4:07 ਮਿੰਟ ਇਹਦੀ ਕਰਾਇਓ ਮੋਹਰਾਂ ਦਾ ਸ਼ੌਂਕ ਭਾਜੀ ਇਹ ਮੋਹਰਾਂ ਦਾ ਸ਼ੌਂਕ ਆ ਲਓ ਜੀ ਵੱਡੀ ਸ਼ੀਲਡ 'ਚ ਵੀ ਮੋਹਰਾਂ ਵੱਡੀ ਸ਼ੀਲਡ 'ਚ ਵੀ ਮੋਹਰਾਂ ਲੱਗੀਆਂ ਜੀ ਆ ਵੀ ਮੋਹਰਾਂ ਲੱਗੀਆਂ ਆ ਵੀ ਮੋਹਰਾਂ ਇਹ ਨੇਰੀ ਵਾਲੇ ਦਿਨ ਵੀ ਮੋਹਰ ਲੱਗੀ ਜੀ ਜਿਹੜੀ ਲਾਲ ਮੋਹਰ ਹੈ ਨਾ ਉਹ ਨੇਰੀ ਵਾਲੇ ਦੇਣੇ ਆ ਸਾਰਿਆਂ ਤੋਂ ਪਹਿਲੇ ਦਿਨ ਇਹਦੇ ਗੂਠੇ ਵੀ ਲੱਗੇ ਬਾਜੀਆਂ 'ਚ ਵੀ ਜੱਸ ਅੱਛਾ ਬਾਜੀਆਂ 'ਚ ਵੀ ਉੱਡੇ ਜਾਵਾ ਕਬੂਤਰ ਜੀ ਬਹੁਤ ਵਧੀਆ ਡਾ ਕਬੂਤਰ ਬਹੁਤ ਸੋਹਣੇ ਪਰਿੰਦੇ ਨੇ ਜੀ ਐ ਦਿਲ ਖੁਸ਼ ਪਰਿੰਦੇ ਨੇ ਐ ਸੱਪ ਤੇਰੇ ਪਰਿੰਦੇ ਨੇ ਜੀ ਗੰਗੀਆਂ ਡਾਰਾ ਗਈਆਂ 3/4 ਬਾਈਆਂ ਹੀ ਪਾਇਆ ਜੀ ਸ਼ਿਲਡਾ ਹੀ ਪਾਇਆ 2 ਵਜੇ ਦੇ ਕਰੀਬ ਹੀ ਜਾ ਕੇ ਬੈਠਾ ਇਹ ਕਬੂਤਰ ਇਹ 2 ਵਜੇ ਦੇ ਕਰੀਬ ਹੀ ਬੈਠਾ ਜੀ ਇਹ 2:11 ਮਿੰਟ ਤੇ ਵੀ ਇੱਕ ਦਿਨ ਬੈਠਾ ਓਕੇ ਆ ਦੇਖ ਸਕਦੇ ਹੋ ਤੁਸੀਂ ਬਾਕੀ ਪਰਿੰਦੇ ਫੜਨਗੇ ਵੀਰ ਜੀ ਹੁਣੀ ਫੜੋ ਵੀਰ ਜੀ ਅਗਲਾ ਪਰਿੰਦਾ ਕੋਈ ਗੱਲ ਨਹੀਂ ਆਪਾਂ ਉਹਨਾਂ ਚਿਰ ਵਿਖਾ ਦਈਏ ਵੀਰ ਹੁਣਾਂ ਨੂੰ ਸਾਰੇ ਵੀਰਾਂ ਨੂੰ ਕਰਾਈਏ ਸ਼ੌਂਕ ਜਿਹੜੇ ਆਪਾਂ ਕਰਾ ਰਹੇ ਆ ਥੱਲੇ ਛੱਡ ਕੇ ਵੀ ਠੀਕ ਹੈ ਜੀ ਤੇ ਬਾਕੀ ਛੱਤ ਦਾ ਵੀ ਤੁਹਾਨੂੰ ਥੋੜਾ ਜਿਹਾ ਸ਼ੌਂਕ ਕਰਾਵਾਂਗੇ ਬਾਕੀ ਜ਼ਿਆਦਾ ਸ਼ੌਂਕ ਛੱਤ ਦਾ ਪੂਰਾ ਪਾਰਟ 2 ਦੇ ਵਿੱਚ ਕਰਾਵਾਂਗੇ ਤੁਹਾਨੂੰ ਲਓ ਜੀ ਰਾਜੇ ਵੀਰ ਕੋ ਘਰ ਦਾ ਬੱਚਾ ਨੇ ਇਹ ਟੈਡੀਆਂ ਚ ਕਰਾਸ ਹੈਗੀ ਇਹ ਵੀ ਟੈਡੀਆਂ ਚ ਕਰੋਸ ਹੈ ਜੀ ਇਹ ਟੈਡੀ ਹੈਗੀ ਆਪਣੇ ਘਰ ਦਾ ਬੱਚਾ ਪਰ ਉਹਦਾ ਮਾਪਿਓ ਵੀ ਹੈਗਾ ਅੱਛਾ ਇਹਦਾ ਮਾਪਿਓ ਵੀ ਆਪਣੇ ਕੋਲ ਇਹਦੀ ਡਿਟੇਲ ਚੈੱਕ ਕਰੀਏ ਇਹ ਪਾਰਟ 2 ਚ ਇਹਦੇ ਮਾਪਿਓ ਵਿਖਾਵਾਂਗੇ ਕੋਈ ਆਪਾਂ ਨੱਪੀ ਨਹੀਂ ਜੇ ਕੋਈ ਮੋਰ ਦੇਖ ਲਓ ਭਾਜੀ ਹੁਣਾਂ ਨੇ ਕਿਦਾਂ ਟੇਲ ਕੋਈ ਨੱਪਦੇ ਨਹੀਂ ਜੇ ਭਾਜੀ ਹੁਣੀ ਪੂਰੇ ਐ ਅੰਗੂਠੇ ਇੱਕਦਮ ਓਕੇ ਰਿਪੋਰਟ ਹੈ ਜੀ ਆ ਮੋਰਾ ਚੈੱਕ ਇਹ ਮੋਰਾ ਚੈੱਕ ਕਰੋ ਜੀ ਆ ਕਰੋ ਮੋਰਾ ਚੈੱਕ ਮੇਰੇ ਵੀਰ ਬਹੁਤ ਸੋਹਣੇ ਆ ਜੀ ਬਹੁਤ ਮੋਹਰਾਂ ਲੱਗੀਆਂ ਨੇ ਇਹਨੇ ਵੀ ਬਹੁਤ ਮੋਹਰਾਂ ਖਾਧੀਆਂ ਨੇ ਇਹ ਮਾਦੀ ਉੜਦੇ ਰਹੀ ਆਪਣੀ ਇਹ ਵੀ ਮਾਦੀ ਉੜਦੀ ਰਹੀ 45 ਤੇ ਇੱਕ ਦਿਨ ਬੈਠੀ ਤੇ ਇੱਕ ਫਿਰ ਦੂਜੀ ਡਾਰ ਵੀ 2 ਵਜੇ ਤੋਂ ਬਾਅਦ ਹੀ ਗਈ ਆ ਠੀਕ ਹੈ ਜੀ ਬਹੁਤ ਸੋਹਣੀਆਂ ਡਾਰਾਂ ਆਈਆਂ ਭਾਜੀ ਤੁਹਾਡੀ ਛੱਤ ਦੀਆਂ ਵੀ ਇਹ 2 ਕਬਾਈਆਂ 'ਚ ਪਈ ਇਹ 2 ਸ਼ੀਲਡਾਂ 'ਚ ਤਾਂ ਪਈ ਆ ਠੀਕ ਹੈ ਜੀ ਆ ਮਾਦੀ ਘਰ ਦਾ ਹੀ ਬੱਚਾ ਇਹਦਾ ਵੀ ਮਾਂ ਪਿਓ ਆਪਣੇ ਕੋਲ 3 ਸ਼ੀਲਡਾਂ 'ਚ ਪਈ ਸ਼ਾਇਦ ਭਾਜੀ ਲਾਲ ਮੋਹਰਾਂ ਲੱਗੀਆਂ ਲਾਲ ਵੱਡੀ ਵੀ ਪਈ ਨਾ ਲੁਧਿਆਣੇ ਵਾਲੀ ਮੋਹਰ ਲੱਗੀ ਆ ਜੀ ਇੱਕ ਦੂਸਰੀ ਲੱਗੀ ਆ ਮੋਹਰ ਜੀ ਹਾਂਜੀ ਹਾਂਜੀ ਆ ਦੇਖ ਇਹ ਟੈਡੀ ਮਾਦੀ ਆ ਕਰੋ ਜੀ ਘਰ ਦੀ ਬਰੀਡ ਜੇ ਭਾਜੀ ਹੁਣਾਂ ਦੀ ਠੀਕ ਹੈ ਜੀ ਫਤੂ ਵੀਰ ਜੀ ਹੁਣਾਂ ਦੀ
बहुत सोहनी जी टेल, बहुत सोहनी माती जी। लियाओ जी अगला करो परिंदा शौक कराओ जी। बाकी तुहानू परिंदे ए सारे परिंदे अपने जिहड़े हैगे ने इह सारे बाजियां च उड्डे ने, बाजियां शेडां कप्पां इह सारे जिहड़े नौ कबूतर उड्डे ने ते इक मेरे ख्याल नाल रह गई, कई मिस हो गए कबूतर, ए मिस हो गए कई, हां जी मिस हो गए, ओह वी बहुत परवाजा सी तुहानू, ओह वी बहुत परवाजा जिहड़ी आपां लाई उस टाइम, हां जी 5500 रुपए जिहदा नाम रख्या, हां जी हां जी हां जी, ओहदियां बहुत डर, ओके 6 5 सामने रह जांदी रही, हां ठीक है जी। फतूवीर जी अज काम गए थी किते ते फतूवीर जी की गैर हाजरी च आपां फतूवीर जी नाल मुलाकात करके तुहानूं साले जाले भी विखावांगे पूरे प्रोपर ਸਾਰੇ ਪਰਿੰਦਾ ਦਾ ਵੀ ਸ਼ੌਂਕ ਕਰਾਵਾਂਗੇ। ਏਅਰ ਵਿੱਚ ਪਰ ਟੁੱਟ ਗਿਆ ਹਨਾ ਭਾਜੀ, ਇਹ ਹੁਣ ਦੇਖੋ ਪਏ ਜਿੰਨਾ ਤੱਕ ਕਬੂਤਰ ਡਾਰ ਚ ਹੁੰਦਾ ਉਹਨਾਂ ਤੱਕ ਕਬੂਤਰ ਦੇ ਬੱਚਾ ਵੀ ਹੋਵੇ ਨਾ ਹੁਣ ਡੰਦੇ ਰਹੀਆਂ, ਜੇ ਦੋ ਕਲੀ ਦਾ ਨੇ ਦੋ ਕਲੀ ਤੱਕ ਦੋ ਕਲੀ ਜੇ ਆਪਾਂ ਰੋਕ ਦਈਏ ਉਹਨੂੰ ਉਹਨੇ ਅੰਦਰ ਕੰਨੀਆਂ ਸੁੱਟ ਹੀ ਸੁੱਟ ਦਿੰਦੇ, ਝਾੜ ਲਾ ਕੇ ਦਿੰਦੇ ਨੇ, ਪੱਤ ਝੜਦਾ ਮੌਸਮ ਆ ਰਿਹਾ ਨਾ, ਬਿਲਕੁਲ ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ, ਉਦਾਂ ਇਹ ਬਹੁਤ ਵਧੀਆ ਪਾ ਰਹੀ ਹੈ। ਬਾਕੀ ਆਸੂ ਚ ਡਾਵਾਂਗੇ ਸ਼ੀਲਡ ਜੀ, ਇਹ ਤੇ ਭੋਲੂ ਸਾਹਿਬ ਨੇ ਦੱਸਿਆ, ਠੀਕ ਹੈ ਜੀ ਸਭ ਕੁਝ ਉਹਨਾਂ ਦੇ ਆਪਾਂ ਆ ਜੋਹਰੀ ਮਾਦੀ ਆਪਣੀ 4 ਤਰੀਕ ਬੈਠੀ 3:38 ਤੇ, ਇਹ 3:38 ਤੇ ਬੈਠੀ ਹੈ ਜੀ। ਆ ਲਓ ਜੀ ਮੋਹਰਾਂ ਚੈੱਕ ਕਰ ਸਕਦੇ ਹੋ ਇਹਦੀਆਂ ਵੀ, 3:38 ਦੇ ਬੈਠੀ ਉਸ ਦਿਨ ਆਪਣੇ ਕਬੂਤਰ ਇੱਕੋ ਹੀ ਇੱਕ ਵੇ ਬੈਠਾ ਸੀ, ਉਦੋਂ ਮੁੜ ਕੇ ਅਗੜ ਪਿਛੜੀ 3:38, 3:38, 3:39, 3:48, 4:07 ਐਦਾਂ ਕਬੂਤਰ ਉਸ 4 ਤਰੀਕ ਨੂੰ ਮਤਲਬ ਲੜੀ ਬਣ ਕੇ ਬੈਠੇ, ਆ ਕੇ ਬੈਠੇ ਲੜੀ ਪ੍ਰੋ ਕੇ, ਸਾਡੇ ਸਾਧ ਉਹਨਾਂ ਦਾ ਭੋਲੂ ਸਾਧ ਉਹਨਾਂ ਦਾ, ਆ ਠੀਕ ਹੈ ਜੀ, ਤੇ ਦੂਸਰਾ ਨਾਮ ਫਤੂਵੀਰ ਦਾ, ਫਤੂਵੀਰ ਦਾ ਆ, ਤੇ ਤੀਜਾ ਨਾਮ ਕਿਹਦਾ ਆਇਆ ਪਿਆ ਜੀ? ਆਪਣੇ ਉਸਤਾਦ ਸੂਰ ਮੰਡੀ ਤੋਂ ਬੋਵੀ ਨਾਲ, ਅੱਛਾ ਬੋਵੀ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ, ਆ ਜਾਓ ਸ੍ਰੀ ਮਾਤਾ ਜੀ, ਆ ਠੀਕ ਹੈ ਵੀਰ ਜੀ। ਆਪਾਂ ਦਿਖਾਈ ਦਿੱਤੇ ਤਕਰੀਬਨ ਕਿ ਕੋਈ ਰਹਿ ਗਿਆ ਪਰਿੰਦਾ ਦਿਖਾਉਣ ਵਾਲਾ ਜੀ ਆਪਾਂ ਨੂੰ? ਇੱਕ ਟੈਡੀ ਮਾਦੀ ਰਹਿ ਗਈ ਜਿਹੜੇ ਪਰਤੇ ਜੀ, ਦੋ ਬਾਈਆਂ ਉੱਡੀਆਂ ਘਰ ਦੀ, ਘਰ ਦੀ ਪੱਠੀ ਹਾਲੇ ਤੱਕ ਇਹਦੇ ਮਾਂ ਪਿਓ ਆਪਣੇ ਘਰ ਦੇ, ਇਹਦੇ ਮਾਂ ਪਿਓ ਵੀ ਉੱਡਦੇ ਆਪਣੇ, ਚਲੋ ਵਿੱਚ ਕਈ ਮਿਸ ਹੋ ਗਏ ਆ ਕਬੂਤਰ, ਠੀਕ ਹੈ ਜੀ। ਅੱਖ ਦਾ ਸ਼ੌਂਕ ਤੁਹਾਨੂੰ ਕਰਾਤਾ ਇਹ ਪਰ ਪੱਲੇ ਦਾ ਕਰਾਉਂਦੇ ਹਾਂ, ਲਓ ਜੀ ਟੇਲ ਦਾ ਸ਼ੌਂਕ ਕਰੋ ਜੀ ਅਤੇ ਪਰ ਪੱਲੇ ਦਾ ਕਰਾਇਓ ਸ਼ੌਂਕ ਵੀਰ ਜੀ, ਰਾਜੇ ਵੀਰ ਜੀ। ਆ ਲਓ ਜੀ ਮੋਹਰਾਂ ਇੱਥੇ ਲੱਗੀਆਂ ਜੀ, ਠੀਕ ਹੈ ਵੀਰ ਜੀ, ਇਹ ਵੱਡੀ ਸ਼ੀਲ ਦੀ ਮੋਹਰ ਚ ਲੱਗੀ ਹੈ, ਗੋਲ ਮੋਹਰ ਵੀ ਲੱਗੀ ਹੈ ਤੇ ਦੂਜੀ ਮੋਹਰ ਵੀ ਲੱਗੀ ਹੈ, ਡਾਰਾ ਪਰੀਆਂ ਬਹੁਤ, ਇਹ ਇੱਕ 1.5-2 ਦੇ ਕਰੀਬ ਚ ਦੋ ਵਾਰੀ ਬੈਠੀ ਆ ਕੇ, 1.5-2 ਦੇ ਕਰੀਬ ਤੇ ਬੈਠੀ ਹੈ, ਗਰਮੀ ਵੀ ਬਹੁਤ ਰਹੀ ਹੈ ਐਰਕੀ, ਕੁਛ ਮੌਸਮ ਠੰਡੇ ਦੇ ਹੋਣ ਦੇ ਕਰਕੇ ਐਰਕੀ ਥੋੜੇ ਜਿਹੇ ਪਰਿੰਦੇ ਖਰਾਬ ਹੋਏ ਨੇ, ਬਹੁਤ ਖਿਡਾਰੀ ਵੀਰਾਂ ਦੇ ਹੋਏ ਨੇ ਠੰਡੇ ਮੌਸਮਾਂ ਦੇ ਕਰਕੇ, ਕਦੀ ਠੰਡ ਹੋ ਗਈ ਕਦੀ ਗਰਮੀ ਹੋ ਗਈ। ਇਹ ਵੀ ਘਰ ਦੀ ਬਰੀਡ ਆ, ਇਹ ਵੀ ਘਰ ਦੀ ਬਰੀਡ ਆ, ਸਭ ਘਰ ਦੀ ਬਰੀਡ ਆ, ਉਹ ਵੱਡੀ ਮਾਦੀ ਸਿਰਫ ਲਿਆਂਦੀ ਪਰਚੇਜ ਕੀਤੀ, ਬਾਕੀ ਸਭ ਆਪਣੇ ਘਰ ਦੇ ਬਹੁਤ ਸੋਹਣੇ ਪਰਿੰਦੇ ਆ ਜੀ, ਠੀਕ ਹੈ ਜੀ। ਤੇ ਆਓ ਰਾਜੇ ਵੀਰ ਜੀ ਇੱਕ ਝਾਕ ਸਾਨੂੰ ਕੋਠੇ ਤੇ ਮਰਾ ਦਿਓ, ਠੀਕ ਹੈ ਜੀ, ਇਹ ਛੱਡ ਦਿਓ ਪਰਿੰਦਾ ਤੇ ਆ ਲਓ ਜੀ ਆਹ ਸੈਟਅਪ ਹੈਗਾ ਜੀ ਵੀਰ ਦਾ ਥੱਲੇ ਜੋੜਿਆਂ ਵਾਲਾ, ਇਹਦੀ ਪਾਰਟ 2 'ਚ ਵੀਡੀਓ ਵਿਖਾਵਾਂਗੇ ਜਿੱਦਣ ਫਤੂ ਵੀਰ ਜੀ ਆਪਣੇ ਕੋਲ ਹੋਣਗੇ। ਤੇ ਇੱਧਰ ਪੇਟੀ 'ਚ ਵੀ ਦਿਖਦੇ ਪਏ ਨੇ ਆਪਾਂ ਨੂੰ, 2-4 ਜੋੜੇ ਇੱਧਰ ਵੀ ਲਾਏ ਨੇ, ਸ਼ਾਇਦ ਜੋੜੇ ਲਾਉਣ ਵਾਸਤੇ ਰੱਖੀ ਆ ਪੇਟੀ ਵੀਰ ਜੀ ਹੁਣਾਂ ਨੇ, ਠੀਕ ਹੈ ਜੀ। ਇਹ ਸਾਰੇ ਜੁੜੇ ਤੁਹਾਨੂੰ ਪਾਰਟ 2 'ਚ ਵਿਖਾਵਾਂਗੇ ਕਮਿੰਗ ਸੌਨ, ਠੀਕ ਹੈ ਜੀ। ਅਤੇ ਛੱਤ ਵਿਖਾ ਦਈਏ ਵੀਰ ਜੀ ਹੁਣਾਂ ਦੀ ਉੱਪਰ, ਆਓ ਲੈ ਚੱਲਦੇ ਹਾਂ ਤੁਹਾਨੂੰ ਛੱਤ 'ਤੇ ਅਤੇ ਵਿਖਾਉਂਦੇ ਹਾਂ ਛੱਤ। ਆਓ ਰਾਜੇ ਵੀਰ ਜੀ ਹੋਵੋ ਪੌੜੀ 'ਤੇ ਅੱਗੇ ਤੁਸੀਂ ਵੀਰ ਜੀ, ਇੱਧਰ ਵੀ ਇੱਕ ਖੁੱਡਾ ਰੱਖਿਆ ਭਾਅ ਜੀ, ਅੱਛਾ ਇੱਧਰ ਵੀ ਜੋੜੇ ਆ ਜੀ, ਇੱਕ ਜੋੜੇ ਵਾਲਾ ਖੁੱਡਾ ਇੱਧਰ ਜੇ ਜੀ। ਹਲੋ ਵੀਰ ਜੀ, ਟੈਲਾਂ ਸ਼ੈਲਾਂ ਟੈਲਾਂ ਲਾਈਆਂ ਜੇ ਭਾਅ ਜੀ ਹੁਣਾਂ ਨੇ, ਐਂ ਪੂਰੀਆਂ ਚਿੱਟੀਆਂ, ਤੁਸੀਂ ਚੈੱਕ ਕਰ ਸਕਦੇ ਜੇ ਵੀਰ ਜੀ ਹੁਣਾਂ ਦੀ ਛੱਤ, ਬਹੁਤ ਸੋਹਣੀ ਛੱਤ ਬਣਾਈ ਹੋਈ ਵੀਰ ਜੀ ਹੁਣਾਂ ਨੇ, ਅਤੇ ਉੱਪਰ 2 ਹੀ ਖੁੱਡੇ ਪਾਏ ਜੇ ਵੀਰ ਜੀ ਹੁਣਾਂ ਨੇ, ਠੀਕ ਹੈ ਜੀ, 2 ਖੁੱਡੇ ਪਾਏ ਜੇ ਅੰਦਰ, ਐਂ ਪੂਰੀਆਂ ਟੈਲਾਂ ਸ਼ੈਲਾਂ ਲਾ ਕੇ ਓਕੇ ਰਿਪੋਰਟ ਕੀਤੀ ਆ ਜੀ, ਅਤੇ ਖੁੱਡੇ ਵੀ ਐਂ ਖੁੱਲ੍ਹੇ ਡੁੱਲੇ ਹਵਾਦਾਰ, ਅਤੇ ਬਾਕੀ ਪਰਿੰਦੇ ਆਪਾਂ ਤੁਹਾਨੂੰ ਜ਼ਰੂਰ ਵਿਖਾਵਾਂਗੇ ਅੰਦਰੋਂ, ਨੈਕਸਟ ਵੀਡੀਓ 'ਚ ਸਾਰੇ ਪਰਿੰਦਿਆਂ ਦਾ ਕਰਾਵਾਂਗੇ ਸ਼ੌਂਕ, ਬਾਕੀ ਥੋੜ੍ਹੇ ਬਹੁਤੇ ਦੇਖ ਸਕਦੇ ਤੁਸੀਂ, ਠੀਕ ਹੈ ਜੀ। ਹਲੋ ਜੀ, ਅਤੇ ਇਹ ਕੁੱਜੇ ਦਾ ਸਿਸਟਮ ਵੀ ਬਹੁਤ ਸੋਹਣਾ ਕੀਤਾ ਜੀ ਵੀਰ ਜੀ ਹੁਣਾਂ ਨੇ, ਕੁੱਜਾ ਤੋੜ ਕੇ ਵੱਡਾ ਘੜਾ ਤੋੜ ਕੇ ਅਤੇ ਪਾਣੀ ਦਾ ਛੇਕ ਰੱਖਿਆ ਜੇ, ਜਿੱਦਾਂ ਕਿ ਆਪਾਂ ਵੀ ਛੱਤ 'ਤੇ ਰੱਖਿਆ ਵਾ, ਠੀਕ ਹੈ ਵੀਰ ਜੀ, ਵੀ ਵਿੱਠ ਨਹੀਂ ਡਿੱਗਦੀ ਇਹਦੇ ਵਿੱਚ, ਅਤੇ ਪਾਣੀ ਵੀ ਐਂ ਠੰਡਾ ਰਹਿੰਦਾ ਜੀ, ਅਤੇ ਉਹ ਦੇਖ ਲਓ ਬੱਚਾ ਸ਼ਾਇਦ ਪਾਣੀ ਪੀਣੀ ਆਇਆ ਵਾ, ਅਤੇ ਉਪਰਾ ਬੰਦਾ ਦੇਖ ਕੇ ਡਰਦਾ ਪਿਆ ਵਾ ਤਾਂ ਕਰਕੇ ਨਹੀਂ ਪੀਂਦਿਆ, ਅਤੇ ਆਪਾਂ ਬਾਹਰ ਹੋ ਜਾਈਏ ਪਾਣੀ ਪੀਣਾ ਵਾ ਅਤੇ ਆਪਾਂ ਨਾ ਤਾਂ ਕਰੀਏ ਜੀ, ਠੀਕ ਹੈ ਜੀ। ਅਤੇ ਬਾਕੀ ਸਾਫ਼ ਸਫਾਈ ਦਾ ਵੀ ਭਾਅ ਜੀ ਹੁਣਾਂ ਨੇ ਫੁੱਲ ਧਿਆਨ ਰੱਖਿਆ ਵਾ, ਇਹ ਵਾਈਟ ਟੈਲਾਂ ਹੋਣ ਕਰਕੇ ਹੀ ਜ਼ਿਆਦੀਆਂ ਦਿਖਦੀਆਂ ਪਈਆਂ ਬਿੱਠਾਂ, ਬਾਕੀ ਵੀਰ ਜੀ ਹੁਣਾਂ ਨੇ ਬਹੁਤ ਸਾਫ਼ ਸਫਾਈ ਦਾ ਧਿਆਨ ਰੱਖਿਆ ਵਾ, ਠੀਕ ਹੈ ਵੀਰ ਜੀ। ਨੈਕਸਟ ਵੀਡੀਓ 'ਚ ਮਿਲਾਂਗੇ ਤੁਹਾਨੂੰ,
ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਇਹ ਵੀਰ ਦੀ ਛੱਤ ਇੱਕ ਵਾਰੀ ਆ ਫਿਰ ਝਾਕ ਮਰਾ ਦੇ ਨੇ ਤੁਹਾਨੂੰ ਬਹੁਤ ਸੋਹਣੀ ਛੱਤ ਬਣਾਈ ਆ ਵੀਰ ਜੀ ਨੇ ਤੇ ਮੈਂ ਫਿਰ ਬੇਨਤੀ ਕਰਦਾ ਸਾਰੇ ਵੀਰਾਂ ਗਾੜੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਗਲੀ ਵੀਡੀਓ 'ਚ ਜਲਦ ਮਿਲਾਂਗੇ ਤਦ ਤੱਕ ਲਈ ਧੰਨਵਾਦ ਸ਼ੁਕਰੀਆ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਭਾਈ ਹੋਣੀ ਆਪਣੇ ਕੋਲ ਆਏ ਅੱਜ ਕੀਮਤੀ ਸਮਾਂ ਕੱਢ ਕੇ ਆਪਣੇ ਟਾਈਮ ਕੱਢ ਕੇ ਸਾਡੇ ਲਈ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਆ ਮੈਂ ਇਹਨਾਂ ਦਾ ਬਹੁਤ ਸ਼ੁਕਰਗਾਨਾ ਕਰਦਾ ਹਾਂ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਦੇ ਚੈਨਲ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕਰੋ ਅਤੇ ਬਾਕੀ ਗੱਲਬਾਤ ਭਾਵਣੀ ਧੰਨਵਾਦ ਆ ਜੀ ਮੈਂ ਬਹੁਤ ਬਹੁਤ ਬਿਗ ਥੈਂਕਸ ਕਰਦਾ ਵਾਂ ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ ਵੀਰ ਜੀ ਹੋਣਾ ਨੇ ਠੀਕ ਹੈ ਜੀ ਅਤੇ ਆਪਣਾ ਇੱਜ਼ਤ ਮਾਣ ਵੀ ਫੁੱਲ ਹੋਇਆ ਵਾ ਇਸ ਛੱਤ 'ਤੇ ਠੀਕ ਹੈ ਵੀਰ ਜੀ ਅਤੇ ਇਜਾਜ਼ਤ ਲੈਂਦੇ ਹਾਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ